प्रभु यीशु मसीह ने मार्था नूं कहा, तू विश्वास कर ते परमेश्वर दी महिमा नूं देखें। हालेलुया। सो असीं विस्तार दे नाल सिख्या सीगा कि अगर असीं चाहुंदे आ कि असीं परमेश्वर दी महिमा नूं देखिए, उहदे लई जरूरी आ कि असीं विश्वास करिए। हालेलुया। सो सिस्टम नूं समझणा आ, जे ते सिर्फ और सिर्फ असीं चाहुंदे आ कि महिमा नूं देखिए। अज दुनिया च बड़े लोग इको ही चाहत लैके सोचते भी कितने रब का सानू दर्शन हो जाए। जो तू दर्शन लैके की करूंगा, इन्नी दुनिया में पहला भी तो दर्शन हो ही है, उन्होंने की खून खोलिया जो तू खोलेगा। असं रोज गवाइया सुनते जी, मैं दुआ च बैठा सीगा जी, प्रभु यीशु मसीह मेरे सामने आके खड़े हो गए, प्रभु यीशु मसीह ने मेरे नाल गल्लां कीतियां, प्रभु यीशु मसीह ने मैनूं छुया, प्रभु यीशु मसीह ने मेरे सिर के उत्ते हाथ रखिया। तो फर्क की पिया? फर्क जो देखते उदो कुछ भी फर्क नहीं। जिदा का हाथ रखने तो पहला सीगा, उदा के हाथ रखने तो बाद, जिदा का दर्शन तो पहला सीगा, उदा के दर्शन तो बाद। फिर तेन दर्शन का फायदा की होया? तो फायदा इस करके नहीं होंदा क्योंकि इस कलाम के लिखा आ, हुण प्रभु यीशु मसीह कोई दर्शन नहीं दिंदा। समझ रहे मेरी गल? इस कलाम के अनुसार जदों प्रभु यीशु मसीह आकाश से चला गया, जिन्हां चेलियां ने देखिया सी उस समय दे विच, जिन्हां नूं पता सी यीशु मसीह दी सूरत दा, उन्हां दे नाल रसूलां दे किताब दे विच यीशु मसीह ने दर्शन दे के गल कीती, वो रूप दिखाया जिहड़ा उस वक्त इसराइल दे उत्ते उन्हें प्रगट कीता सी। अदरवाइज उस तों बाद अगर कोई कहिंदा आ कि यीशु मसीह मेरे सामने आके खड़ा हो गया सी, उहदे लंबे लंबे बाल सीगे, सब तों पहलां ध्यान रख्या करो यीशु मसीह दे कोई लंबे लंबे बाल नहीं सी। कहिंदा यीशु मसीह बहुत सोहना सीगा, कलाम दे विच 53 अध्याय च लिख के दिता गया यीशु मसीह बिल्कुल भी सोहना नहीं सीगा। लिखा उहदा ना कोई रूप सी ते ना कोई सरूप सी, हालत ऐसी सी कि हरेक कोई जिहड़ा देखे ते घिरना करे। किदां दा भला? जिहड़ा उहनूं देखे घिरना करे। ओ जे खूबसूरत बन के आउंदा ते शायद जिस्म दी ख्वाहिश दे विच डिग भी सकदा सी। इसलिए वह मुबारक जिंदगियां जिहड़े खूबसूरत नेगे, क्योंकि असीं इन्हां कंट्रियां विच जदों घूमदे ना तुसीं देखदे आ खूबसूरती दी खुदा ने कोई अंतर नहीं छड्डिया, ते जिथे खूबसूरती दित्ती उथे बदकारी दा जीवन भी हो गया। सो खुदावन खुदा ने इन्हां नूं दित्ते हुए हुसन दा भी एक दिन हिसाब मंगना है। इन्हां दे विच उहने एडे एडे बदसूरत भी रख दित्ते आ जिन्हां दी शक्ल नूं देख के लोक घिरना करदे आ। खुदावन खुदा ने इन्हां खूबसूरत लोकां दे कोलों हिसाब मंगना है। खूबसूरती भी उन्हें एवें बेवजह नहीं दिती, खूबसूरती इस संसार के वास्ते नहीं दिती, खूबसूरती इस नहीं दिती कि असीं दूसरियां नूं तुच्छ समझिए, बल्कि खूबसूरती इस लिए दिती है कि असीं दूसरियां नूं देख के खुदा दा धन्नवाद कर सकीए कि तू मैनूं दूजे तों की बनाया, भला वधिया बनाया, सोहना बनाया। ये धन्नवाद करन दा विशा आया, एक घमंड करन दा विशा नहीं है। सो यीशु मसीह दे कलाम दे अनुसार यीशु मसीह दे बारे च अगर कोई कहिंदा है कि मैनूं दर्शन होया, अज दर्शन लोकां नूं बड़े हुंदे आ, यह नवी बीमारी आई है मसीह लोगों के विच भी इन्हां दर्शन बड़े हो रहे अजकल। जिहड़ा इस कलाम नूं पढ़दा है उहनूं किसे दर्शन की जरूरत, एक कलाम ही अज उहदा दर्शन है। जदों इस कलाम नूं असीं सामने पूरा हुंदा देखदे हां, समझ लो उहदा दर्शन हो रहा है। जदों इस कलाम नूं पढ़दे हां सानूं जरूरत नहीं साडे नाल कोई गल करे उदां भी, जदों इस कलाम नूं पढ़दे हां असीं उहदी आवाज नूं सुणदे हां। हालेलुया। जो प्रार्थना करते हैं उदो आवाज सुनता है, तो कलाम समझ के जो भगती करते हैं, भगती करने का मजा भी फिर निराला जहा हो जाता। हालेलुया। इस करके इस कलाम च लिख के दिता भगती का भेत बड़ा गंभीर है। की है भला? भगती का भेत बड़ा गंभीर है, भगती का भेत बड़ा डूंगा है, भगती का भेत बड़ा गहरा है। तो यह जो डूंगा तो गहरा है ना, इन समझना है तो फिर भगती करने का मजा भी आता है। भगती का भेत जो समझ आ जाए, भगती बड़ी आसान जी लगती, लोग कहते भगती का काम बड़ा औखा है, ये बड़ा मुश्किल काम है। जिन्ना सौखा काम ये है उन्ना सौखा काम कोई भी नहीं है, बशर्ते कि वह जी गहराई है वह समझ आ जाए। हालेलुया। जो भगती की गहराई समझ आ जाती ना, उदो फिर जिंदगी ही कुछ होर बन जाती है। तो फिर बंदे इदा लगता भी मैं इस संसार के परदेसी जी आई हाँ, मुसाफिर जी आए हाँ, इस संसार के मेरा कुछ ज्यादा लेना देना देना नहीं है। लेकिन जो भगती समझ नहीं आती बंदे की, उदो यह संसार ही वो सब कुछ है, इस संसार के मगन आ, जबकि उन्होंने पता है
एक चीज का उन्होंने 100% पता है, मेरी मौत का दिन एक उन्हें ठहराया, पता नहीं कदों आ जानी है। फिर भी ये बड़िया फड़ा से बड़े ये वड़े वड़े दलीलों के वकील आया। लेकिन एक गल समझ ली, कलाम दे विच लिख के दिता उन्हें, जे विश्वास करे तो ओदी महिमा नूं देखेगी। तो अज असी इस चीज से गौर करांगे, असी विश्वास करके सिर्फ ओदी महिमा नूं नहीं देखना, बल्कि इस विश्वास तो अगे वध के असी उस हिस्से दे विच पहुंचना है जिथे असी ओदी महिमा नूं देखिए ना, बल्कि असी ओदी महिमा बन जाइए। की होना भला, असी महिमा देखने लई नहीं बुलाए गए, असी इसलिए नहीं बुलाए गए कि असी उस परमेश्वर दीआं प्रशंसा करिए, असी ओदीआं खूबियां नूं बयान करिए। असी इसलिए नहीं बुलाए गए कि असी ओदी वढ़ाई करदे जाइए, बल्कि असी इस लई बुलाए गए हां असी ओदी महिमा नूं अपनी जिंदगी तो प्रगट करिए। हालेलुया। इस जिंदगी तो जदों ओदी महिमा प्रगट होवेगी, फिर ओदी महिमा दे बारे ज्यादा लोगों नूं वर्णन करन दी जरूरत नहीं है। साडी बदली हुई जिंदगी ओदी महिमा नूं प्रगट करदी है। हालेलुया। तुम्हारा वही सुभाव हो, तुम्हारा वही चाल चलन हो जो मसीह यीशु का था। जब कोई मुझको देखे वो मुझको ना देखे, बल्कि मसीह यीशु को देखे। तो जब यीशु मसीह नजर आएगा तो फिर महिमा को देखने की जरूरत नहीं, महिमा का बादशाह आपके सामने। हालेलुया। कहना विश्वास करते महिमा नूं देखेंगी। अगर ते जिन्हां ने अजे महिमा नहीं देखी उन्हां दे लई खुदा दा कलाम दसदा है तुसी की करना भला, विश्वास करना, क्योंकि बिना विश्वास तो ओदी महिमा नूं देख सकदे। विश्वास करांगे तो ओदी महिमा नूं देख सकदे आ, लेकिन अगर इन्ने ते बस होके बैठ गए चलो ठीक है जी हुण तो ओदी महिमा नूं ते असीं देख ही लिया आ, ते अगे कुछ करन दी जरूरत नहीं आ। सो अज दुनिया ने बड़ा भुलेखा आ, अज असीं थोड़े जे कलाम दीआं विशेआं नूं लवांगे कि जिहड़ा भुलेखा है वह पहला कढ़ना आ कि कलाम दीआं कुछ आयतां नूं लोकां ने इस तरह लिया आ अग्गों पिछों नहीं पढ़दे। ਕਿਹਦੀ ਗੱਲ ਭਲਾ, ਲੋਕਾਂ ਨੂੰ ਸਿਰਫ ਉਹਨਾਂ ਦੇ ਇਮੋਸ਼ਨਸ ਦੇ ਨਾਲ ਖੇਡਣ ਵਾਸਤੇ ਉਹ ਵਿੱਚੋਂ ਇੱਕ ਚੀਜ਼ ਨੂੰ ਲੈਂਦੇ ਆ, ਉਹ ਮੋਹਰੇ ਰੱਖ ਦਿੰਦੇ। ਕੀ ਲਿਖਿਆ ਕਲਾਮ ਦੇ ਵਿੱਚ, ਯੁੱਗਾਂ ਦੇ ਅੰਤ ਤੱਕ ਮੈਂ ਤੁਹਾਡੇ ਨਾਲ ਹਾਂ, ਇਹ ਤਾਂ ਉਹਨੇ ਕਹਿ ਦਿੱਤਾ ਹਨਾ। ਅਸੀਂ ਕੀ ਹੁਣ ਅਸੀਂ ਕੀ ਸਮਝਣਾ ਭਲਾ, ਹੁਣ ਕੀ ਭਲਾ, ਹਾਂਜੀ ਜੇ ਇਸ ਖੁਦਾ ਨੇ ਲਿਖ ਕੇ ਦਿੱਤਾ ਨਾ ਮੈਂ ਯੁੱਗਾਂ ਦੇ ਅੰਤ ਤੱਕ ਤੁਹਾਡੇ ਨਾਲ ਹਾਂ, ਨਾਲ ਉਹਨੇ ਇਹ ਵੀ ਲਿਖ ਕੇ ਦਿੱਤਾ ਕਿਹਦੇ ਨਾਲ ਹੈ। ਹਲੇਲੂਆ। ਵਿਗੜਿਆ ਹੋਇਆ ਦੇ ਨਾਲ ਨਿਗਾ ਉਹ, ਅਪਵਿੱਤਰਤਾਈ ਦੇ ਵਿੱਚ ਨਿਗਾ ਉਹ, ਤੇ ਕਿਹਨਾਂ ਦੇ ਨਾਲ ਆ ਜਿਹੜੇ ਉਹਦੇ ਨਾਲ ਆ। ਹਲੇਲੂਆ। ਜੇ ਹਨੋਕ ਚੱਲਦਾ ਆ ਤੇ ਉਹ ਵੀ ਉਹਦੇ ਨਾਲ ਚੱਲਦਾ ਹੈ, ਜੇ ਹਨੋਕ ਚੱਲਣਾ ਬੰਦ ਹੋ ਜਾਵੇਗਾ ਤੇ ਉਹ ਵੀ ਚੱਲਣਾ ਬੰਦ ਹੋ ਜਾਵੇਗਾ। ਸੋ ਸਮਝਣਾ ਆ ਕਿ ਇਹਨਾਂ ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ, ਲਿਖ ਕੇ ਦਿੱਤਾ ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ। ਅਨਾਥ ਨਹੀਂ ਛੱਡਾਂਗਾ ਦਾ ਮਤਲਬ ਕੀ ਆ, ਅੰਗਰੇਜ਼ੀ ਚ ਕੀ ਕਹਿੰਦੇ ਇਹਨੂੰ, ਨਹੀਂ ਨਹੀਂ ਅਨਾਥ ਨੂੰ, ਹਾਂਜੀ ਔਰਫਨ, ਅਨਾਥ ਨੂੰ ਕਿਹਾ ਜਾਂਦਾ ਔਰਫਨ। ਲੇਕਿਨ ਇੱਥੇ ਜਿਹੜਾ ਸ਼ਬਦ ਲਿਖ ਕੇ ਦਿੱਤਾ ਗਿਆ ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ, ਉਹਦਾ ਮਤਲਬ ਔਰਫਨ ਨਹੀਂ ਹੈ, ਕਿਉਂਕਿ ਜਿਹਨਾਂ ਨੂੰ ਕਹਿ ਰਿਹਾ ਉਹਨਾਂ ਦੇ ਮਾਂ ਬਾਪ ਹੈਗੇ ਆ, ਤੇ ਉਹ ਕਿੱਥੋਂ ਅਨਾਥ ਹੋ ਜਾਣਾ। ਅਨਾਥ ਤੇ ਉਹ ਹੁੰਦਾ ਜਿਹਨੂੰ ਉਰਦੂ ਚ ਇਹੀ ਕਹਿੰਦੇ ਯਤੀਮ, ਜਿਹਦਾ ਕੋਈ ਵੀ ਹੋਵੇ ਨਾ, ਉਹਨਾਂ ਦੇ ਤਾਂ ਸਾਰੇ ਕੁਛ ਹੀ ਸੀਗੇ। ਸੋ ਉਸ ਗੱਲ ਨੂੰ ਫਿਰ ਸਮਝਣਾ ਵੀ ਯਸੂ ਮਸੀਹ ਸਮਝਾਉਣਾ ਕੀ ਚਾਹੁੰਦਾ, ਮੈਂ ਤੁਹਾਨੂੰ ਅਨਾਥ ਅਨਾਥ ਨਹੀਂ ਛੱਡਾਂਗਾ। ਅਨਾਥ ਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਯਤੀਮ ਹੋ ਜਾਓਗੇ, ਅਨਾਥ ਦਾ ਮਤਲਬ ਇਹ ਆ ਯੁੱਗਾਂ ਦੇ ਅੰਤ ਤੱਕ ਮੈਂ ਤੁਹਾਡੇ ਨਾਲ ਹੈ। ਤੁਸੀਂ ਕਦੇ ਵੀ ਆਪਣੇ ਆਪ ਨੂੰ ਇਕੱਲਾ ਨਾ ਸਮਝਿਓ, ਜੈਸੇ ਵੀ ਹਾਲਾਤ ਦੇ ਵਿੱਚ ਹੋਵੋਗੇ, ਜਿੱਥੇ ਵੀ ਹੋਵੋਗੇ, ਮੈਂ ਕੀ ਹਾਂ ਤੁਹਾਡੇ ਨਾਲ ਹਾਂ। ਮੈਂ ਪ੍ਰੋਮਿਸ ਕਰਕੇ ਲਿਖ ਕੇ ਤੁਹਾਨੂੰ ਦੇ ਕੇ ਜਾ ਰਿਹਾ ਵੀ ਮੈਂ ਤੁਹਾਡੇ ਕੀ ਹਾਂ ਭਲਾ, ਨਾਲ ਹਾਂ। ਉਹ ਜਿਹੜਾ ਨਾਲ ਆ ਉਹਦੀ ਮਹਿਮਾ ਨੂੰ ਅਸੀਂ ਦੇਖਣਾ ਨਹੀਂ ਆ, ਬਲਕਿ ਉਹਦੀ ਮਹਿਮਾ ਦੇ ਵਿੱਚ ਪ੍ਰਵੇਸ਼ ਕਰਕੇ ਅਸੀਂ ਆਪਣੇ ਆਪ ਨੂੰ ਉਸ ਲੈਵਲ ਤੇ ਬਣਾਉਣਾ ਆ ਕਿ ਲੋਕੀ ਜਦੋਂ ਸਾਨੂੰ ਦੇਖਣ ਸਾਡੀ ਜ਼ਿੰਦਗੀ ਤੋਂ ਉਹਦੀ ਮਹਿਮਾ ਪ੍ਰਗਟ ਹੋਵੇ। ਹਾਲੇਲੂਯਾ। ਤੇ ਜਦੋਂ ਸਾਡੀ ਜ਼ਿੰਦਗੀ ਤੋਂ ਮਹਿਮਾ ਪ੍ਰਗਟ ਹੋਵੇਗੀ, ਇਹਦਾ ਮਤਲਬ ਪਹਿਲਾ ਸਟੈਪ ਤੇ ਇਹ ਸੀਗਾ ਵੀ ਜੇ ਮਹਿਮਾ ਨੂੰ ਦੇਖਣਾ ਹੈ ਤੇ ਫਿਰ ਵਿਸ਼ਵਾਸ ਕਰ ਲਈਏ। ਹਾਲੇਲੂਯਾ। ਤੇ ਮਹਿਮਾ ਦੇਖਣ ਦੇ ਲਈ ਵਿਸ਼ਵਾਸ ਦਾ ਹੋਣਾ ਬੜਾ ਜ਼ਰੂਰੀ ਆ, ਤੇ ਬਿਨਾਂ ਵਿਸ਼ਵਾਸ ਤੋਂ ਮਹਿਮਾ ਦੇਖੀ ਜਾ ਸਕਦੀ ਨਹੀਂ। ਕਈ ਵਾਰੀ ਲੋਕੀ ਕਹਿੰਦੇ ਨਹੀਂ ਜੀ ਤੁਸੀਂ ਪਹਿਲਾਂ ਕੁਛ ਦਿਖਾਓ ਫਿਰ ਅਸੀਂ ਵਿਸ਼ਵਾਸ ਕਰਾਂਗੇ। ਕੀ ਕਰੋ ਭਲਾ, ਪਹਿਲਾਂ ਸਾਡਾ ਕੰਮ ਕਰੋ, ਪਹਿਲਾਂ ਸਾਡੀ ਅੱਖਾਂ ਦੇ ਸਾਹਮਣੇ ਆ ਕੰਮ ਹੋਵੇ ਤੇ ਫਿਰ ਅਸੀਂ ਵਿਸ਼ਵਾਸ ਕਰਾਂਗੇ। ਮੈਨੂੰ ਯਾਦ ਹੈ ਮੈਂ ਇੱਕ ਵਾਰੀ ਇੱਕ ਆਪਣੇ ਉਸਤਾਦ ਨੂੰ ਲੈ ਕੇ ਇੱਕ ਜੱਟ ਫੈਮਿਲੀ ਦੇ ਘਰ ਗਿਆ,
ਤੇ ਉਹਨਾਂ ਦੇ ਬਾਕੀ ਫੈਮਿਲੀ ਮਸੀਹ ਦੇ ਵਿੱਚ ਸੀਗੇ, ਉਹਨਾਂ ਦੀ ਬਹੂ ਜਿਹੜੀ ਨਵੀਂ ਆਈ ਸੀ ਉਹ ਨਹੀਂ ਸੀ ਮਸੀਹ ਦੇ ਵਿੱਚ। ਤੇ ਪਾਸ਼ਾ ਸਾਹਿਬ ਨੇ ਜਦੋਂ ਗੱਲ ਹੀ ਕਰਨੀ ਸ਼ੁਰੂ ਕੀਤੀ ਨਾ, ਕਹਿੰਦੀ ਗੱਲ ਸੁਣੋ ਜੀ, ਮੇਰੀ ਗੱਲ ਪਹਿਲਾਂ ਸੁਣ ਲਓ, ਤੁਸੀਂ ਜੋ ਕੁਛ ਮਰਜ਼ੀ ਮੈਨੂੰ ਕਹਿ ਦਿਓ, ਮੈਂ ਯਸ ਮਸੀਹ ਨੂੰ ਨਹੀਂ ਮੰਨਣਾ। ਤੋ ਕਹਿੰਦੇ ਪੁੱਤ ਵੀ ਤੇਰੇ ਯਸ ਮਸੀਹ ਨੂੰ ਨਾ ਮੰਨਣ ਦੇ ਨਾਲ ਉਹਨੂੰ ਕੋਈ ਘਾਟਾ ਪੈਣ ਵਾਲਾ ਨਹੀਂ। ਮੈਂ ਤੇਰੇ ਨਾਲ ਗੱਲ ਇਸ ਕਰਕੇ ਨਹੀਂ ਕਰਨਾ ਆਇਆ ਵੀ ਤੂੰ ਯਸ ਮਸੀਹ ਨੂੰ ਮੰਨ, ਤੂੰ ਮੰਨ ਭਾਵੇਂ ਨਾ ਮੰਨ। ਤੇ 700 ਭੂਤ ਸੀਗੇ ਉਹਦੇ ਅੰਦਰ, ਕਿੰਨੇ ਭਲਾ, ਇੱਕ ਜਖੀਰਾ ਬਣਿਆ ਹੋਇਆ ਸੀ ਅੰਦਰ। ਤੇ ਕਹਿੰਦੀ ਨਹੀਂ ਜੀ, ਮੈਂ ਆਪਣੇ ਮਜ਼ਹਬ ਦੀ ਪੱਕੀ ਆ, ਤੇ ਜੇ ਇਸ ਮਜ਼ਹਬ ਦੀ ਤੂੰ ਪੱਕੀ ਆ ਫਿਰ ਤੈਨੂੰ ਉਸ ਮਜ਼ਹਬ ਦੇ ਜਿਹਨੂੰ ਤੂੰ ਮੰਨਦੀ ਸੀ ਤੈਨੂੰ ਆਜ਼ਾਦ ਕਿਉਂ ਨਹੀਂ ਕੀਤਾ? ਆਖਰ ਤੇ ਕਿਤੇ ਨਾ ਕਿਤੇ ਤੇਰਾ ਇਮਾਨ ਹੈ ਨਾ, ਤੇ ਫਿਰ ਤੈਨੂੰ ਆਜ਼ਾਦ ਕਿਉਂ ਨਹੀਂ ਕੀਤਾ? ਜਿੱਦਾਂ ਪਾਸਟਰ ਜੀ ਨੇ ਹੱਥ ਰੱਖਿਆ ਨਾਲ ਹੀ ਖੇਡਣ ਲੱਗ ਪਈ, ਕਹਿੰਦੇ ਚੱਲ ਹੁਣ ਯਸ ਮਸੀਹ ਦੇ ਨਾਮ ਤੇ ਆਜ਼ਾਦ ਹੋ ਜਾ। ਜਦੋਂ ਆਜ਼ਾਦ ਹੀ ਕਹਿੰਦੇ ਕਹਿੰਦੇ ਹਾਂਜੀ ਹੁਣ ਦੱਸ ਯਸ ਨੂੰ ਮੰਨਣਾ, ਕਹਿੰਦੇ ਮੈਂ ਤੈਨੂੰ ਹੁਣ ਵੀ ਸਲਾਹ ਦਊਂਗਾ ਅਜੇ ਵੀ ਨਾ ਮੰਨੇ, ਕਿਉਂਕਿ ਤੇਰਾ ਏਦਾਂ ਦੇਖ ਕੇ ਮੰਨਣ ਦਾ ਵੀ ਕੋਈ ਫਾਇਦਾ ਫਾਇਦਾ ਵਿਸ਼ਵਾਸ ਤੇ ਉਹ ਆ ਵੀ ਸਾਹਮਣੇ ਨਜ਼ਰ ਕੁਛ ਨਾ ਆਉਂਦਾ ਉਹਦੇ ਵਿਸ਼ਵਾਸ ਕਰੋ ਹੈਗਾ। ਹਲੇਲੂਯਾ, ਤੇ ਜੇ ਦੇਖ ਕੇ ਵਿਸ਼ਵਾਸ ਕੀਤਾ ਤੇ ਫਿਰ ਕਾਹਦਾ ਵਿਸ਼ਵਾਸ ਆ? ਕਹਿੰਦਾ ਵਿਸ਼ਵਾਸ ਕਰਦੇ ਮਹਿਮਾਨ ਨੂੰ ਦੇਖੇਗੀ। ਇਹਨਾਂ ਨੂੰ ਕਿਉਂ ਕਹਿਣਾ ਪਿਆ ਯਸ ਮਸੀਹ ਨੂੰ ਵਿਸ਼ਵਾਸ ਕਰਦੇ ਮਹਿਮਾਨ ਨੂੰ ਦੇਖੇਗੀ? ਇਸ ਲਈ ਕਿਉਂਕਿ ਇਹਨਾਂ ਨੇ ਸਭ ਕੁਛ ਦੇਖ ਲਿਆ ਹੋਇਆ ਆ, ਲੇਕਿਨ ਫਿਰ ਵੀ ਵਿਸ਼ਵਾਸ ਕਰਦੇ। ਇੰਨਾ ਕੁਛ ਆਪਣੀ ਅੱਖੀ ਦੇਖ ਚੁੱਕੇ ਆ, ਯਸ ਮਸੀਹ ਦੀ ਧੁੰਮ ਪੂਰੇ ਇਸਰਾਇਲ ਦੇ ਵਿੱਚ ਫੈਲ ਚੁੱਕੀ ਆ। ਉਸ ਵਕਤ ਤੱਕ ਦੋ ਮੁਰਦੇ ਵੀ ਜ਼ਿੰਦਾ ਹੋ ਚੁੱਕੇ ਆ, ਕੋੜੀ ਚੰਗੇ ਹੋ ਚੁੱਕੇ ਆ, ਅੰਨੇ ਦੇਖ ਦੇਖਣੇ ਸ਼ੁਰੂ ਹੋ ਚੁੱਕੇ ਆ, ਸਭ ਕੁਛ ਹੋ ਚੁੱਕਾ ਹੈ। ਲੇਕਿਨ ਫਿਰ ਵੀ ਇਹ ਕਹਿੰਦੇ ਜੇ ਤੂੰ ਹੁੰਦਾ ਇੱਥੇ ਤੇ ਫਿਰ ਨਾ ਮਰਦਾ, ਜੇ ਇੱਥੇ ਹੁੰਦਾ ਤੇ ਫਿਰ ਨਾ ਮਰਦਾ। ਉਹ ਕਹਿੰਦਾ ਮੈਂ ਹਰ ਥਾਂ ਦੇ ਉੱਤੇ ਹੀ ਹਾਂ। ਕੀ ਕਹਿੰਦਾ ਚੇਲਿਆਂ ਨੂੰ? ਕਹਿੰਦਾ ਆਓ ਹੁਣ ਆਪਾਂ ਉੱਧਰ ਨੂੰ ਚੱਲੀਏ, ਕਿਉਂਕਿ ਸਾਡਾ ਭਰਾ ਲਾਜ਼ਰ ਸੌਂ ਗਿਆ ਹੈ। ਕੀ ਹੋਇਆ ਭਲਾ? ਸੌਂ ਗਿਆ ਹੈ। ਯਸ ਮਸੀਹ ਕੀ ਸ਼ਬਦ ਇਸਤੇਮਾਲ ਕਰਦਾ ਉਹਦੇ ਵਾਸਤੇ? ਇਹ ਕਹਿੰਦੇ ਮਰਿਆ ਹੋਇਆ ਕਬਰ ਚ ਪਿਆ ਆ, ਤੇ ਯਸ ਮਸੀਹ ਸ਼ਬਦ ਕੀ ਇਸਤੇਮਾਲ ਕਰਦਾ ਆ? ਕਹਿੰਦਾ ਆਓ ਅਸੀਂ ਹੁਣ ਉੱਧਰ ਨੂੰ ਚੱਲੀਏ, ਕਿਉਂਕਿ ਸਾਡਾ ਭਰਾ ਲਾਜ਼ਰ ਸੌਂ ਗਿਆ ਆ। ਉਹ ਕਹਿੰਦੇ ਜੀ ਸੌਂ ਗਿਆ ਤੇ ਉੱਠ ਜਾਓ। ਜੇ ਸੌਂ ਗਿਆ ਤੇ ਫਿਰ ਉੱਠ ਜਾਊਗਾ, ਪਤਾ ਹੀ ਨਹੀਂ ਗਾ ਕਹਿਣ ਕੌਣ ਡਿਆ ਆ। ਹਲੇਲੂਯਾ, ਜਦੋਂ ਅਸੀਂ ਕਲਾਮ ਸੁਣਦੇ ਹਾਂ ਚੇਤਾ ਰੱਖਿਆ ਕਰੋ ਕਹਿਣ ਕੌਣ ਡਿਆ ਆ। ਤੇ ਜਦੋਂ ਇਹ ਸਮਝ ਆ ਜਾਊਗਾ ਨਾ ਕਹਿ ਕੌਣ ਰਿਹਾ, ਤੇ ਫਿਰ ਮਤਲਬ ਨਹੀਂ ਪੈਦਾ ਹੁੰਦਾ ਕਿ ਮਹਿਮਾ ਨਜ਼ਰ ਨਾ ਆਵੇ ਜਾਂ ਮਹਿਮਾ ਪ੍ਰਗਟ ਨਾ ਹੋਵੇ। ਸੋ ਵਿਸ਼ਵਾਸ ਤੋਂ ਅੱਗੇ ਵੱਧਦੇ ਹਾਂ ਕਿ ਅਸੀਂ ਮਹਿਮਾ ਦੇਖਣੀ ਨਹੀਂ ਆ, ਬਲਕਿ ਅਸੀਂ ਮਹਿਮਾ ਬਣਨਾ ਆ। ਔਰ ਬਣਨ ਦੇ ਲਈ ਸਾਨੂੰ ਥੋੜੀਆਂ ਜਿਹੀਆਂ ਗਲਤ ਫਹਿਮੀਆਂ ਪਾ ਦਿੱਤੀਆਂ ਗਈਆਂ। ਉਹੀ ਗੱਲ ਵੀ ਕਲਾਮ ਜਦੋਂ ਵੀ ਕੋਈ ਕੱਢ ਕੇ ਲਿਆਉਂਦਾ ਨਾ ਤੇ ਅਗਲੀਆਂ ਪਿਛਲੀਆਂ ਵਰਸਾਂ ਨਹੀਂ ਦੱਸਦਾ, ਤੇ ਨਾ ਅਸੀਂ ਪੜ੍ਹਦੇ ਹਾਂ ਉਹ ਵਿੱਚੋਂ ਜੇ ਲਿਆ ਕੇ ਰੱਖ ਦਿੰਦੇ ਆ। ਜਿੱਦਾਂ ਬਾਕੀ ਮਿਸ਼ਰਾਂ ਨੇ ਵਿਗਾੜਿਆ ਨਾ ਤਲੀਮ ਨੂੰ, ਵਿੱਚੋਂ ਇੱਕ ਜੀ ਐਤ ਕੱਢ ਕੇ ਰੱਖ ਦੇਣੀ ਤੇ ਬਾਕੀ ਦੱਸਣਾ ਤੇ ਲੋਕੀ ਫਿਰ ਇਸੇ ਕਰਕੇ ਗੁੰਮਰਾਹ ਆ। ਅੱਜ ਅਸੀਂ ਉਹਨਾਂ ਚੀਜ਼ਾਂ ਤੋਂ ਹੌਲੀ ਹੌਲੀ ਪੜਦਾ ਚੁੱਕਾਂਗੇ। ਹਲੇਲੂਯਾ, ਸੋ ਪੜਾਂਗੇ ਫਿਰ ਦੁਬਾਰਾ ਰੋਮੀਓ ਦਾ ਖੱਤ 10 ਅਧਿਆਇ ਉਹਦੀ 9 ਵਰਸ। ਵਿਸ਼ਵਾਸ ਕਰੇਗੀ ਤੇ ਉਹਦੀ ਮਹਿਮਾ ਨੂੰ ਦੇਖੇਗੀ। ਅੱਜ ਦੁਨੀਆਂ ਨੇ ਵਿਸ਼ਵਾਸ ਕਰ ਲਿਆ, ਕਿਸੇ ਨੂੰ 2 ਸਾਲ, ਕਿਸੇ ਨੂੰ 5 ਸਾਲ, ਕਿਸੇ ਨੂੰ 10 ਸਾਲ, ਕਿਸੇ ਨੂੰ 20 ਸਾਲ, ਕਿਸੇ ਨੂੰ 30 ਸਾਲ, ਕਿਸੇ ਨੂੰ 40 ਸਾਲ। ਲੇਕਿਨ ਕਿੱਥੇ ਖੜੇ ਆ ਭਲਾ? ਉਹ ਪਹਿਲੇ ਦਿਨ ਦੇ ਉੱਤੇ ਖੜੇ ਆ, ਜਿਸ ਦਿਨ ਉਹਨੇ ਕਿਹਾ ਸੀ ਵਿਸ਼ਵਾਸ ਕਰ, ਉਹ ਖਾਲੀ ਵਿਸ਼ਵਾਸ ਦੇ ਉੱਤੇ ਖੜੇ ਆ। ਉਸ ਤੋਂ ਅੱਗੇ ਵਧੇ ਨੇਗੇ। ਔਰ ਵਿਸ਼ਵਾਸ ਵੀ ਕਿਹਾ, ਦੱਸਣ ਵਾਲੇ ਨੇ ਕਹਿ ਦਿੱਤਾ ਜਿਹੜਾ ਵਿਸ਼ਵਾਸ ਕਰੇਗਾ ਉਹਦਾ ਉਧਾਰ ਹੋਊਗਾ। ਕੀ ਹੋਊਗਾ ਭਲਾ? ਉਧਾਰ ਹੋਊਗਾ, ਉਹਦੀ ਮੁਕਤੀ ਪੱਕੀ ਆ, ਕਨਫਰਮ ਆ ਜਿਹਨੇ ਵਿਸ਼ਵਾਸ ਕਰ ਲਿਆ। ਲੇਕਿਨ ਅੱਜ ਅਸੀਂ ਦੇਖਾਂਗੇ ਕੀ ਵਿਸ਼ਵਾਸ ਕਰਨ ਦੇ ਨਾਲ ਮੁਕਤੀ ਹੋ ਜਾਊਗੀ। ਪੜਾਂਗੇ, ਹਾਂਜੀ ਜਲਦੀ ਜਲਦੀ ਪੜ੍ਹੀ ਜੀ, 16 ਦੀ 10 ਦੀ 9, ਹੌਲੀ ਹੌਲੀ ਇੱਕ ਇੱਕ ਸ਼ਬਦ ਨੂੰ ਪੜਾਂਗੇ ਜੀ। ਯਸੂ ਮਸੀਹ ਕੋ ਪ੍ਰਭੂ ਜਾਣ ਕਰ, ਕੀ ਕਰਨਾ ਭਲਾ? ਪ੍ਰਭੂ। ਫਿਰ ਦੁਬਾਰਾ ਸ਼ਬਦ ਪੜੋ ਜੀ। ਅੱਗੇ ਮੂੰਹ ਦੇ ਨਾਲ ਕੀ ਕਰਨਾ ਭਲਾ? ਯਸੂ ਮਸੀਹ ਨੂੰ ਪ੍ਰਭੂ ਮੰਨ ਕੇ ਇਕਰਾਰ ਕਰਨਾ ਹੈ, ਪ੍ਰਭੂ ਕਰਕੇ ਇਕਰਾਰ ਕਰਨਾ ਹੈ। ਇਕਰਾਰ ਕਰੇ ਕਰਨਾ, ਆਪਣੀ ਜ਼ੁਬਾਨ ਦੇ ਨਾਲ ਇਕਰਾਰ ਕਰਨਾ ਪੈਣਾ ਹੈ। ਮਹਿਮਾ ਕੌਣ ਦੇ ਗੁਰੂ ਭਲਾ? ਜਿਹੜਾ ਆਪਣੇ ਮੂੰਹ ਦੇ ਨਾਲ ਇਕਰਾਰ ਕਰੂਗਾ ਸੱਚਮੁੱਚ ਤੂੰ ਪ੍ਰਭੂ, ਜਿਹੜਾ ਕਹੂਗਾ, ਜਿਹੜਾ ਮੰਨੂਗਾ
ਜਿਹੜਾ ਅਨਾਉਂਸ ਕਰੂਗਾ ਜਿਹੜਾ ਐਲਾਨ ਕਰੂਗਾ ਮੈਂ ਮੰਨਦਾ ਹਾਂ ਸੱਚਮੁੱਚ ਤੂੰ ਕੀ ਹੈ ਭਲਾ ਪ੍ਰਭੂ ਹਾਂ ਤੇ ਪ੍ਰਭੂ ਜਿਹਨੂੰ ਮੰਨਣਾ ਨਾ ਉਹਨੇ ਲਿਖ ਕੇ ਦਿੱਤਾ ਠੋਕ ਵਜਾ ਕੇ ਕਿਸੇ ਨੇ ਲਿਖ ਕੇ ਨਹੀਂ ਦਿੱਤਾ ਉਹਨੇ ਕਿਹਾ ਤੁਸੀਂ ਮੈਨੂੰ ਗੁਰੂ ਤੇ ਪ੍ਰਭੂ ਕਹਿੰਦੇ ਹੋ ਠੀਕ ਕਹਿੰਦੇ ਹੋ ਕਿਉਂ ਜੋ ਮੈਂ ਹਾਂ ਇਹ ਸ਼ਬਦ ਕਹਿਣਾ ਸੌਖੀ ਗੱਲ ਨੀਗੀ ਕਿਹਾ ਕਹਿੰਦਾ ਤੁਸੀਂ ਮੈਨੂੰ ਗੁਰੂ ਤੇ ਪ੍ਰਭੂ ਕਹਿੰਦੇ ਹੋ ਠੀਕ ਕਹਿੰਦੇ ਮੇਰੇ ਕੋਈ ਸਹਾਨ ਨਹੀਂ ਕਰਦੇ ਮੈਂ ਕੋਈ ਇਨਸਾਨਾਂ ਵਾਂਗੂ ਇਨਸਾਨ ਨਹੀਂ ਹਾਂ ਮੈਂ ਕੋਈ ਮਨੁੱਖਾਂ ਵਾਂਗੂ ਮਨੁੱਖ ਨਹੀਂ ਗਾ ਆਮ ਮਨੁੱਖ ਨਹੀਂ ਗਾ ਜਿਹਨੂੰ ਤੁਸੀਂ ਕਹੋ ਵੀ ਅਸੀਂ ਤੈਨੂੰ ਗੁਰੂ ਬਣਾ ਕੇ ਤੇਰੇ ਕੋਈ ਸਹਾਨ ਕੀਤਾ ਹੈ ਨਾ ਮੈਂ ਇਸ ਲਾਇਕ ਹਾਂ ਕਿ ਤੁਸੀਂ ਮੈਨੂੰ ਇਸ ਸ਼ਬਦ ਦੇ ਨਾਲ ਬੁਲਾਓ ਕਿਉਂਕਿ ਮੈਂ ਇਨਸਾਨੀ ਸਮਝ ਇਨਸਾਨੀ ਸੋਚ ਲਹੂ ਤੇ ਮਾਸ ਦੀ ਇੱਛਾ ਦੇ ਨਾਲ ਨਹੀਂ ਆਇਆ ਮੈਂ ਕੋਈ ਅਵਤਾਰ ਨਹੀਂ ਹਾਂ ਬਲਕਿ ਸਾਕਸ਼ਾਤ ਇਸ ਦੁਨੀਆਂ ਦਾ ਸਿਰਜਣਹਾਰ ਹਾਂ ਇਸ ਲਈ ਤੁਸੀਂ ਮੈਨੂੰ ਗੁਰੂ ਕਹਿੰਦੇ ਹੋ ਪ੍ਰਭੂ ਕਹਿੰਦੇ ਹੋ ਠੀਕ ਕਹਿੰਦੇ ਹੋ ਕਿਉਂ ਜੋ ਮੈਂ ਹਾਂ ਕਹਿੰਦੇ ਜੀ ਮੁਸਲਮਾਨਾਂ ਨੇ ਪਾਸੀ ਨੂੰ ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਨਾ ਕਸ਼ਮੀਰ ਦੇ ਵਿੱਚ ਤੇ ਤੁਸੀਂ ਉਹਨੂੰ ਯਸੂ ਮਸੀਹ ਦਾ ਪੁੱਤਰ ਕਹਿ ਕੇ ਪ੍ਰਚਾਰ ਨਹੀਂ ਕਰਨਾ ਮੁਸਲਮਾਨ ਘਿਰਨਾ ਕਰਦੇ ਆ ਤੇ ਅਗਰ ਤੁਸੀਂ ਜਾ ਕੇ ਉੱਥੇ ਕਹਿ ਤੇ ਤੁਹਾਨੂੰ ਕਤਲ ਕਰ ਦੇਣਗੇ ਤੇ ਕਹਿੰਦੇ ਜੀ ਮੈਂ ਤੇ ਜਾਵਾਂਗਾ ਤੇ ਮੈਂ ਤੇ ਜੋ ਲਿਖਿਆ ਆ ਕਲਾਮ ਦੇ ਵਿੱਚ ਮੈਂ ਦੱਸਾਂਗਾ ਹੁਣ ਕਤਲ ਜੇ ਮੇਰਾ ਉੱਥੇ ਹੀ ਹੋਣਾ ਆ ਤੇ ਫਿਰ ਉਹ ਤੇ ਕਾਲਾ ਦੇ ਨੂੰ ਹਲੇ ਲਈ ਆ ਤੇ ਉੱਥੇ ਜਾ ਕੇ ਉਹਨਾਂ ਨੇ ਇਸੇ ਗੱਲ ਤੋਂ ਸ਼ੁਰੂ ਕੀਤਾ ਪਰਮੇਸ਼ੁਰ ਨੇ ਜਗਤ ਦੇ ਨਾਲ ਐਸੀ ਮੁਹੱਬਤ ਕੀਤੀ ਕਿ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜਿਹੜਾ ਕੋਈ ਉਹਦੇ ਉੱਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਵੇ ਹੁਣ ਅਸੀਂ ਯਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਕੇ ਉਹ ਤੇ ਕੋਈ ਆਸਾਨ ਨਹੀਂ ਗਾ ਕਰਨਾ ਇੱਕ ਗੱਲ ਚੇਤੇ ਰੱਖੋ ਆਮ ਲੋਕੀ ਸੋਚਦੇ ਸ਼ਾਇਦ ਅਸੀਂ ਉਹਦੇ ਤੇ ਬਹੁਤ ਵੱਡਾ ਕੋਈ ਆਸਾਨ ਕਰ ਦੇਵਾਂਗੇ ਵੀ ਜੇ ਅਸੀਂ ਮੰਨ ਲਵਾਂਗੇ ਨਾ ਕਾਹਦੇ ਲਈ ਮੰਨਣਾ ਭਲਾ ਲਿਖਿਆ ਜਿਹੜਾ ਕੋਈ ਵਿਸ਼ਵਾਸ ਕਰੇ ਉਹ ਬਰਬਾਦ ਨਾ ਹੋਵੇ ਜਿਹੜਾ ਕੋਈ ਵਿਸ਼ਵਾਸ ਕਰੇ ਉਹ ਨਰਕ ਦੀ ਅੱਗ ਦੇ ਵਿੱਚ ਨਾ ਜਾਵੇ ਵਿਸ਼ਵਾਸ ਅਸੀਂ ਉਹਦੇ ਲਈ ਨਹੀਂ ਕਰਨਾ ਕਿ ਤੇਰੇ ਤੇ ਕੋਈ ਆਸਾਨ ਕਰਨ ਲੱਗੇ ਹਾਂ ਵਿਸ਼ਵਾਸ ਅਸੀਂ ਇਸ ਲਈ ਕਰਨਾ ਆ ਕਿ ਅਸੀਂ ਆਪਣੀ ਅਗਲੀ ਜ਼ਿੰਦਗੀ ਦੇ ਲਈ ਤੈਨੂੰ ਆਪਣਾ ਮੁਕਤੀਦਾਤਾ ਕਰਕੇ ਕਬੂਲ ਕਰਦੇ ਹਾਂ ਹਲੇ ਲੋਈ ਸਾਡੇ ਵਿੱਚ ਭਾਈ ਜੀ ਬੈਠੇ ਲਾਈਫ ਇੰਸ਼ੋਰੈਂਸ ਕਰਦੇ ਭਾਈ ਬਿੱਟੂ ਜੀ ਕਾਹਦੇ ਲਈ ਕਰਾਈ ਦੀ ਭਲਾ ਲਾਈਫ ਇੰਸ਼ੋਰੈਂਸ ਵੀ ਸਾਡੇ ਮਰਨ ਤੋਂ ਬਾਅਦ ਨਾ ਸਾਡਾ ਪਰਿਵਾਰ ਕੀ ਹੋ ਜਾਵੇ ਸਕੋਰ ਹੋ ਜਾਵੇ ਨਾ ਕੀ ਹੋਏ ਸਕਿਓਰ ਹੋ ਜਾਵੇ ਸਕੋਰ ਹੋ ਜਾਵੇ ਸਕਿਓਰ ਹੋ ਜਾਵੇ ਕੀ ਹੋ ਜਾਵੇ ਜੀ ਸਕਿਓਰ ਅਸੀਂ ਯਾਨੀ ਕਿ ਉਹਨੂੰ ਪਰਿਵਾਰ ਨੂੰ ਸਕਿਓਰ ਕਰਦੇ ਹਾਂ ਕਾਹਦੇ ਲਈ ਕਰਦੇ ਹਾਂ ਜਿਹਦੇ ਜੀ ਪਹਿਲਾਂ ਮਰਦੇ ਖੱਪਦੇ ਹਾਂ ਫਿਰ ਸਾਡੇ ਅੰਦਰ ਇਹ ਡਰ ਹੁੰਦਾ ਵੀ ਕੱਲ੍ਹ ਨੂੰ ਮੈਂ ਮਰ ਗਿਆ ਤੇ ਮੇਰੇ ਵਿਚਾਰੇ ਜਿਹੜੇ ਪਰਿਵਾਰ ਆ ਨਾ ਕਿਸੇ ਅੱਗੇ ਹੱਥ ਫੜਾਉਣ ਦੀ ਜ਼ਰੂਰਤ ਕਿੰਨਾ ਲੰਬਾ ਸੋਚਦੇ ਸੀ ਜਿਹਨਾਂ ਦੇ ਨੇ ਤੂੰ ਕਰਨ ਡਿਆ ਸਾਰਾ ਕੁਝ ਜਿਹਦੇ ਜੀ ਨੇ ਤੈਨੂੰ ਮਾਰ ਕੇ ਰੱਖਿਆ ਹੋਇਆ ਉਹਨਾਂ ਨੇ ਜਿਹਦੇ ਜੀ ਤੈਨੂੰ ਕਿਹੜਾ ਸੁੱਖ ਦੇ ਦਿੱਤਾ ਹੈ ਦੱਸੋ ਹੱਥ ਖੜਾ ਤੁਸੀਂ ਸਾਰੇ ਬੈਠੇ ਆ ਤੇ ਕਿੰਨਾ ਕੁ ਤੁਸੀਂ ਮਾਂ ਪਿਓ ਨੂੰ ਸੁੱਖ ਦਿੱਤਾ ਜਾਂ ਕਿੰਨਾ ਕੁ ਨਿਆਣਿਆਂ ਨੂੰ ਸੁੱਖ ਦਿੱਤਾ ਸਾਰੇ ਹਿੱਸਿਆਂ ਦੇ ਵਿੱਚ ਅਸੀਂ ਕੀ ਹੋਏ ਭਲਾ ਫੇਲ ਹੋਏ ਹਾਂ ਲੇਕਿਨ ਫਿਰ ਵੀ ਕੀ ਸੋਚਦੇ ਹਾਂ ਇਸ ਜੀਵਨ ਦੇ ਵਿੱਚ ਅਸੀਂ ਕਿੰਨਾ ਬਰੀਕੀ ਦੇ ਨਾਲ ਸੋਚਦੇ ਹਾਂ ਵੀ ਮੇਰੇ ਮਰਨ ਤੋਂ ਬਾਅਦ ਇਹਨਾਂ ਦਾ ਕੁਛ ਬਣ ਜਾਵੇ ਹਨਾ ਮੇਰੇ ਮਰਨ ਤੋਂ ਬਾਅਦ ਮੇਰਾ ਕੀ ਬਣਨਾ ਇਹ ਸੋਚਣ ਦੇ ਲਈ ਟਾਈਮ ਹੈ ਨੀ ਉਹ ਕਹਿੰਦੇ ਜੀ ਬਾਅਦ ਚ ਦੇਖਾਂਗੇ ਕੀ ਕਰਾਂਗੇ ਉਹ ਬਾਅਦ ਚ ਤੂੰ ਕੀ ਦੇਖਣਾ ਜਦੋਂ ਡਾਂਗਾ ਪੈਣੀ ਆ ਫੇਰ ਕੀ ਦੇਖਣਾ ਤੂੰ ਜਦੋਂ ਨਰਕ ਦੀ ਅੱਗ ਦੇ ਵਿੱਚ ਸੜਦਾ ਫੇਰ ਕੀ ਤੂੰ ਦੇਖਣਾ ਜਦੋਂ ਅਨੰਤ ਕਾਲ ਦੀ ਮੌਤ ਦੇ ਵਿੱਚ ਤੂੰ ਜਾਣਾ ਫੇਰ ਕੀ ਦੇਖਣਾ ਤੇ ਲਿਖਿਆ ਉੱਥੇ ਤੇ ਕੋਈ ਪਛਤਾਤਾਪ ਵੀ ਨਹੀਂ ਉੱਥੇ ਕੋਈ ਛਡਾਉਣ ਵਾਲਾ ਵੀ ਧਨੀ ਬੰਦਾ ਕਹਿੰਦਾ ਲਾਜ਼ਰ ਜਿਹੜਾ ਮੇਰੇ ਘਰ ਦੇ ਬਾਹਰ ਪਿਆ ਰਹਿੰਦਾ ਸੀ ਨਾ ਇਹਨੂੰ ਕਿਹਾ ਆਪਣੀ ਉਂਗਲੀ ਦਾ ਪੋਟਾ ਭਿਉਂ ਕੇ ਨਾ ਤੇ ਮੇਰੇ ਬੁੱਲਾਂ ਨੂੰ ਥੋੜਾ ਜਿਹਾ ਪਾਣੀ ਲਾਵੇ ਤਾਂ ਕਿ ਮੈਨੂੰ ਥੋੜੀ ਬਹੁਤੀ ਚੈਨ ਆਵੇ ਤੇ ਥੋੜੀ ਦੇਰ ਦੇ ਲਈ ਮੰਨ ਲਓ ਅਸੀਂ ਤੇ ਮੰਨਦੇ ਤੇ ਹੈ ਨੀ ਵੀ ਇਹ ਚੀਜ਼ਾਂ ਸੱਚ ਆ ਕੋਈ ਸਵਰਗ ਨਰਕ ਹੈਗਾ ਵੀ ਆ ਥੋੜੀ ਦੇਰ ਦੇ ਲਈ ਵਿਚਾਰ ਕਰ ਲਓ ਜੇ ਹੋਇਆ ਤੇ ਹਾਂਜੀ ਜੇ ਗਲਤੀ ਦੇ ਨਾਲ ਹੋਇਆ ਫਿਰ ਕਿਉਂਕਿ ਇਨਸਾਨ ਬੁੱਧੀ ਹੈ ਨਾ ਇੱਕ ਬੰਦਾ ਬੜਾ ਜ਼ਬਰਦਸਤ ਹੈ ਬਿਹਾਰ ਦੇ ਵਿੱਚ ਬੜਾ ਪੁੱਛਿਆ ਕਹਿੰਦਾ ਜੀ ਐਵੇਂ ਲੋਕਾਂ ਨੂੰ ਬੇਵਕੂਫ ਬਣਾਇਆ ਹੋਇਆ ਇਹਨਾਂ ਪ੍ਰੀਸਟਾਂ ਨੇ ਦੁਨੀਆਂ ਭਰ ਦੇ ਭਾਵੇਂ ਪੰਡਿਤ ਹੋਣ ਭਾਈ ਹੋਣ ਭਾਵੇਂ ਮੌਲਵੀ ਹੋਣ ਤੇ ਭਾਵੇਂ ਪਾਸਟਰ ਹੋਣ ਇਹਨਾਂ ਬੇਵਕੂਫ ਬਣਾਇਆ ਕੋਈ ਆਤਮਾ ਆਤਮਾ ਨਹੀਂ ਹੁੰਦੀ ਬੰਦੇ ਦੇ ਅੰਦਰ ਕੋਈ ਆਤਮਾ ਨਹੀਂ ਹੁੰਦੀ ਕਹਿੰਦਾ ਅਸੀਂ ਸਕੈਨ ਕਰਾਉਂਦੇ ਹਾਂ MRI ਕਰਾਉਂਦੇ ਹਾਂ ਸਾਰੀਆਂ ਚੀਜ਼ਾਂ ਆਉਂਦੇ ਜੇ ਆਤਮਾ ਹੋਵੇ ਤੇ ਆਵੇ ਨਾ ਦੇਖੋ ਬੰਦਾ ਉਹ ਨਾ ਹੈ ਉਹਦਾ ਨਾਮ ਹੀ ਬੰਦਾ ਏਡਾ ਗਿਆਨਵਾਨ ਆ ਲੋਕੀ ਮਤਲਬ ਕਹਿੰਦਾ ਭਾਵ ਵੀ ਉਹਦਾ ਗੁਣਗਾਨ ਕਰਦੇ ਆ ਬਹੁਤ ਜ਼ਬਰਦਸਤ ਬੰਦਾ ਬੜੇ ਬੜੇ ਭੇਤ ਖੋਲੇ ਉਹਨੇ ਅੰਦਰ 'ਚ ਜਾ ਕੇ ਅਗਿਆਨਤਾ ਵਾਲੀ ਕੀ ਗੱਲ ਕਰ ਗਿਆ ਇਸ ਕਲਾਮ 'ਚ ਲਿਖ ਕੇ ਦਿੱਤਾ ਬਹੁਤਾ ਗਿਆਨ ਵੀ ਬੰਦੇ ਨੇ ਛਦਾਈ ਕਰ ਦਿੰਦਾ ਹਵਾ ਦੀ ਫੋਟੋ ਕੋਈ ਖਿੱਚ ਸਕਦਾ ਜੀ
मेरी आवाज कितों आ रही, अज तक कोई दुनिया का बंदा पैदा होया जिहड़ा दस दे, साइंस जिन्नी मर्जी तरक्की कर दे, साइंस दसे मेरी आवाज किहड़े पुर्जे चो निकल रही है, जीव ते मेरी हिलदी नूं पता है, जीव के द्वारा बोलदा हां, मेरी आवाज कितों आउंदी है ये दसे। बच्चा किलकारी मार के खुश हुंदा है ते असीं उहदी खुशी नूं देख के खुश हुंदे हां, अज तक कोई पैदा नहीं होया दसे उहदी किलकारी आई कितों सी। आते भावी बोली है ना, जिस देखते पे है ना, इन्हें बच्चे खुशबू नहीं कि बंदे दे बनाए हुए तो परफ्यूम पाओगे थोड़ी देर रहोगी कल फिर नहीं रहनी, तो जे रब ने बनाए उन्होंने खुशबू पाई। हाँ जी, कोई माई का लाल जमया नहीं जरा दस दे खुशबू आती कितों। एक कौन है जिन्हें खुशबू पा दी, ए सोच का टाइम है नहीं। उस जगह के उ एक किकर पैदा होया है, उहदे नाल ही एक तुसी बूटा लाया उत्थे अंगूर लगे हुए है, एक नूं कंडे कंडे है, एक नूं कंडे भी है ते नाल फ्रूट भी है। सिस्टम समझना है, एक पूरे का पूरा मिठा, एक पूरे का पूरा कौड़ा, मन के मिसाल दे तौर ते नाल एक निम भी ला लो तुसी, एक पासे अंगूर ते दूजे पासे निम का बूटा, ओहो ही मिट्टी है, ओहो ही जगह है, ओहो ही पानी लगा, ओहो ही सब कुछ है। बीज दो प्रकार का, किहने दित्ता बोलिए, केले दे विच किसे मिठा मुठा पाया सी जाके, बीज नूं खा के दे कुछ मिठा सीगा। हाँ जी, ये किहदा काम है भला, एक हैगा जिन्हें ये सब कुछ करन दी अपने हाथ दे विच जिम्मेवारी है। हालेलुया, ते जे ओ हैगा जे ओ इन्ना कुछ कर रहा है, इहदा मतलब अपनी जगह जगह दे उत्ते महिमा इसे करके प्रगट करता है। असीं समझिए मेरा एक बनाउण वाला हैगा है, इस सृष्टि नूं एक चलाउण वाला हैगा आ, ते जे ओ हैगा आ ते जे उहने फिर क्या आ ते फिर ओ भी सच हैगा आ। मेरे इस जीवन तो बाद भी एक जीवन आ जिहड़ा कदे खत्म होण वाला नहीं, जां ते सजा विच जाऊगा ते जां फिर बरकत दी जगह दे जाऊगा, लेकिन खत्म होना इहने ना नरक दे विच खत्म होना है ते ना ही स्वर्ग दे विच इहने खत्म होना है, कदे खत्म होण वाला नहीं। आत्मा ते प्राण ना कदे मरिया ते ना कदे मरदा, शरीर मिट्टी चो निकलिया ते मिट्टी दे विच चला जाऊगा। सो महिमा नूं देखना है ते विश्वास करना पैना है, ते विश्वास असी करके उहदे ते कोई आसान नहीं करदे, बल्कि विश्वास कदे लई करना है, उहने मुहब्बत कीती है साडे नाल, ते साडे किदां दे असी अपने नबी नूं कहिंदा कहिंदा जा जाके एक वैश्या दे नाल शादी कर। ठीक है जी, अज किसे नबी नूं कहे जाके वैश्या नाल शादी कर करूगा जी नबी ने अपने सिरजनहार परमेश्वर की गल मनिया वैश्या शादी कर ली। मैसेज की देना चाहता परमेश्वर, कहिंदा इस इसराइल नूं दस दिओ तुहाडी हालत इस वैश्या वर्गी आ, लेकिन फिर भी मेरी मुहब्बत तुहाडे वैश्या की सूरत दे विच भी तुहाडे नाल खत्म नहीं। किदां ने असीं भला वैश्या तो भी गए गुजरे आ असीं, लेकिन ये उहदी मुहब्बत आ कि उहने जीण दे वास्ते फिर भी सानूं साह बख्शिया होया, असीं फिर भी अजे सबूत मंगदे आ तू हैगा भी आ कि नहीं, तू हैगा आ ते साबित कर, तू हैगा आ ते अपने आप नूं दिखा, देख के तू की करना। किन्नियां ने देखिया फना हो गए, कोई पता नहीं लगा, तेरा भी उही हशर होना। इस लई तू देखण दिखाउण दी छड्ड, तू ये देख तेरे अंदर एक साह चलदा पिया आ, ये पता नहीं किहड़े टाइम तेरे अंदरों खत्म होने वाला आया, इस तो पहला ये निकल जाए मन ला के तेरा बनाने वाला एक परमेश्वर हैगा। तुसी मैनूं कहना गुरु ते प्रभु कहिंदे हो ठीक कहिंदे हो, क्यों जो मैं हाँ कोई आसान करदे नहीं आ, ते अगर वो गुरु ते प्रभु आ ते गुरु ते प्रभु दे विच दो अधिकार आ। गुरु का मतलब हैगा अंधकार तो रोशनी दे विच लैके जाण वाला, संस्कृत का शब्द है गुरु, जिहदा अर्थ की है भला अंधकार तो रोशनी विच लैके जाण वाला। किसी इंसान दे कोल इख्तियार ही नहीं है कि वह अपने नाम दे नाल गुरु ला सके, असी लाए ना। कोई लेख दिखा दिओ जिथे किसी बंदे ने किसी महान शख्सियत ने अपने मुंह कहा होवे कि मैं गुरु हाँ, तो तुसी मैनू गुरु कहो।
किसी ने इन जरूरत नहीं की, क्यों नहीं की, क्योंकि वह इस शब्द की महत्ता गहराई जानते उन्होंने पता है इंसान कदे गुरु हो सकता जो आप ही नेरे में कि गुरु होगा जी, जो आप ही गुनाह का गुलाम है वह कि गुरु होगा, जो आप ही गुनाह के पैदा होया कि गुरु होगा। इसलिए उन्होंने कहा ना सानू बंदे ही रहन दो इन्ना ही बहुत है, पर असी की कर दिता भला, असी कहा नहीं जी साडा गुजारा नहीं होना, क्यों आदत पे मूसा चले गया पहाड़ के उत्ते पता नहीं आना कि नहीं आना, उपर कि बुलाया सानू नहीं पता, सानू तो साड़ी मर्जी का एक रब चाहिए फटाफट साड़ी गल सुन तो बना देते तेन भी मार देना कि इंसान की सोच कहते वह गया पता नहीं पहाड़ के उत्ते आ गई जी तो सानू बाजी दिसदी पई है उस अग दे विच कोई हैगा भी है कि नहीं सानू कोई नहीं पता, जिहड़ा गया है वह भी वापस नहीं आया ते हुण की कर भला साडी मर्जी का एक रब बना साडे अगे अगे जिहड़ा दूजियां दी तरह चले। वह बेचारा डर गया अज दे सेवकां वर्गा सी कलीसिया तो डरदे आ किते भज ना जावे किते दौड़ ना जाण किते निकल ना जाण किते छड ना जाण किते चंदा ना घट जावे किते दसवां हिस्सा ना घट जावे, इस चीज़ तो डरदे सच बोलण दी हिम्मत भी रखदे ते तू फिर आया कहदे लई है जे तू सच बोलण दी जुरत नहीं रखदा। जिन्हें भजना है उन्होंने तू रोक सकता, जिन्हें रुकना है तो उन्होंने भजा नहीं सकता। हालेलुया, जिन्हें रुकना उन्होंने भजा नहीं सकता, जो भजन वाला है उन्हें भाजी भाजी जाना है। इस करके इन्हें चिंतावान करने की जरूरत सानू नहीं है, असी कहते नहीं है, साडा सिर्फ एको काम है असी अपने बनाने वाले परमेश्वर की कुदरत समझना ता कि उसकी महिमा असी की करिए भला देख सकी। उन्होंने नहीं कहा क्योंकि जानते सके इंसान दे लई ये कहना चंगी गल नहीं कि वह अपने आप नूं गुरु कहावे। यसु मसीह ने कहा तुसीं कहिंदे हो मैनूं गुरु क्यों जो मैं हाँ, उहदे बारे की लिखिया अंधकार दे विच रोशनी चमकी, वह जिहड़े अंधकार दे विच बैठे सीगे उहनां उत्ते रोशनी चमकी, और रोशनी उन्हें अंधकार च बैठे हुए लोगों उत्ते इसे लिए चमकी कि उन्होंने उस अंधकार के वच चो छुड़ा के रोशनी के पुत्र बना सके। हालेलुया, कहना मैं संसार की ज्योति हाँ, मैं संसार का नूर हाँ। तो सिर्फ उन्हें इन्ना नहीं कहा, उसकी मुहब्बत इस वैश्या के नाल देखो की कहना भला, कहना मैं संसार का नूर हाँ तो तुसी भी संसार दे। दसो जी कि इज्जत दे रहा इस वैश्या नूं, ये वैश्या फिर भी समझन दे लई तैयार ते जां उदाहरण दिंदा अपने नबी नूं इसराइल दे विच नंगा घुमाया ताकि उन्हां दी दशा उन्हां नूं की करे भला समझा सके तुहाडी पोजिशन की है, लेकिन फिर भी इन्हां दी समझ दे विच आया नहीं है कि कुछ नहीं कराया ना समझाउण वास्ते। अपने नबी नूं कहिंदा तू ना 300 किन्ने दिन सी, कहिंदा एक पासे नूं पिया रहना हां जी 390 दिन एक पासे नूं, कहिंदा तू की करी भला लेटिया रही, लेट सकदे हां जी ते खाना भला कहिंदे बनाउणा, कहिंदा बोलो सारे ने हां बरकतां आशीषां दा प्रचार सुनने वाले हो ते खुश होने वाले ते ताड़ियां बजाउण वाले हो। इस कलाम च लिखिया कहिंदा अपनी टॉयलेट जिहड़ी तू करदा ना उहदे उत्ते खाना बना के खाना है। ਉਹਦਾ ਮਤਲਬ ਸਿਰਫ ਇਹ ਨਹੀਂ ਗਾ ਵੀ ਆਪਣੇ ਦਾਸ ਦੇ ਨਾਲ ਕੋਈ ਉਹ ਘਿਰਨਾ ਕਰ ਰਿਹਾ ਹੈ, ਇਸ ਵੈਸ਼ਿਆ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਸੇ ਤਰ੍ਹਾਂ ਇਹ ਵੈਸ਼ਿਆ ਸਮਝੇ ਕਿ ਉਹਦੀ ਮੁਹੱਬਤ ਕਿੰਨੀ ਅਵਲ ਆ ਔਰ ਕਿੰਨੀ ਮੁਹੱਬਤ ਕਰਦਾ ਆਪਣੇ ਨਬੀ ਦੇ ਨਾਲ, ਕਿਸ ਤਰੀਕੇ ਦੇ ਨਾਲ ਚੱਲਦਾ। ਉਹ ਕਹਿੰਦਾ ਨਹੀਂ ਪ੍ਰਭੂ ਜੀ ਆਹ ਤੇ ਕੰਮ ਮੇਰੇ ਕੋਲ ਔਖਾ ਹੋਣਾ, ਫਿਰ ਕਹਿੰਦਾ ਗਾਂ ਦੇ ਗੋਬਰ ਦੇ ਉੱਤੇ ਬਣਾ ਲਈ। फिर भी असी कहने नहीं जी तू कुछ दिखा पहला करके ते फिर असी मन्नांगे। ते हुण की दिखावे जी तुहानूं, समय उत्ते बारिश दिंदा कि नहीं दिंदा, ते फिर उहदी महिमा नहीं, मौसमां नूं बदलदा है उहदी महिमा नहीं, मौसमां दे बदलदे विच भी तुहानूं हिफाजत नाल रखदा है उहदी महिमा नहीं, अपने टाइम सिर जिन्हों ठहराया होया वह उदे हुंदा है ते अपने टाइम के नाल ही कितने गैब हो जाता है, छुपदा छुप जाता है डुबदा नहीं है। की हुंदा भला छुप जाता है डुबदा नहीं। साडे साइंटिस्ट कहिंदे रब रूप कोई नहीं बंदा ही रब आ, ते इन्हां ने भला की कहता जी
ਧਰਤੀ ਜਿਹੜੀ ਆ ਉਹ ਸੂਰਜ ਦੇ ਦੁਆਲੇ ਘੁੰਮਦੀ ਹੈ। ਕੀ ਕਹਿੰਦੇ? ਧਰਤੀ ਸੂਰਜ ਦੇ ਦੁਆਲੇ ਘੁੰਮਦੀ ਆ ਤੇ ਚੰਦ ਧਰਤੀ ਦੇ ਦੁਆਲੇ ਘੁੰਮਦਾ ਆ। ਕਈ ਸੌ ਸਾਲ ਦੁਨੀਆਂ ਨੂੰ ਬੇਵਕੂ ਬਣਾਉਣ ਤੋਂ ਬਾਅਦ ਹੁਣ ਕਹਿੰਦੇ ਨਹੀਂ ਜੀ ਧਰਤੀ ਘੁੰਮਦੀ ਨਹੀਂ। ਕੀ ਕਹਿੰਦੇ ਭਰਾ? ਕਹਿੰਦੇ ਧਰਤੀ ਧਰਤੀ ਨਹੀਂ ਘੁੰਮਦੀ, ਸੂਰਜ ਘੁੰਮਦਾ ਆ। ਏਦਾਂ ਹੀ ਆ, ਕਹਿੰਦੇ ਸ਼ੂਗਰ ਦੀ ਬਿਮਾਰੀ ਤੁਹਾਨੂੰ ਹੋ ਗਈ ਆ ਤੇ ਦੱਸਦੇ ਹੈ ਨੀ ਸ਼ੂਗਰ ਹੁੰਦੀ ਕਿਹੜੀ ਹੈ ਤੇ ਸਾਨੂੰ ਤਾਂ ਦੱਸਦਾ। ਹਾਂਜੀ ਤੁਹਾਡਾ ਜੇ ਲੈਵਲ 240 ਹੋ ਗਿਆ ਤਾਂ ਤੁਹਾਨੂੰ ਸ਼ੂਗਰ ਆ, ਤੇ ਜੇ ਨਹੀਂ ਹੋਇਆ ਤਾਂ ਬਾਹਰ ਹੁਣ ਪਹਿਲਾਂ ਕਹਿੰਦੇ 120 ਤੋਂ ਉੱਪਰ ਹੋਈ ਤੇ ਸ਼ੂਗਰ ਆ, ਹੁਣ ਕਹਿੰਦੇ ਨਹੀਂ 220 ਤੱਕ ਵੀ ਹੋਵੇ ਤੇ ਫਿਰ ਵੀ ਤੁਸੀਂ ਮੰਨ ਨਹੀਂ ਸਕਦੇ ਵੀ ਤੁਹਾਨੂੰ ਸ਼ੂਗਰ ਆ। ਤੇ ਇਲਾਜ ਨਹੀਂ ਦੱਸਿਆ, ਇਹ ਨਹੀਂ ਦੱਸਿਆ ਘਟੀਆ ਸ਼ੂਗਰ ਖਾ ਖਾ ਕੇ ਤੁਹਾਨੂੰ ਬਿਮਾਰੀ ਲੱਗੀ ਹੈ, ਹੁਣ ਵਧੀਆ ਸ਼ੂਗਰ ਖਾਣੀ ਸ਼ੁਰੂ ਕਰ ਦਿਓ ਤੇ ਹਟ ਜਾਣੀ ਹੈ। ਕਹਿੰਦੇ ਨਹੀਂ, ਮੈਟਾਫੋਰਮਨ ਖਾਇਆ ਕਰੋ ਤਾਂ ਕਿ ਤੁਹਾਡੇ ਗੁਰਦੇ ਕਰਦੇ ਹਟਾ ਦੇਵੇ। ਇਲਾਜ ਨਹੀਂ ਦੱਸਿਆ, ਰੱਬ ਨੇ ਇਹਦੇ ਵਿੱਚ ਲਿਖ ਕੇ ਦਿੱਤੇ ਹੋਏ ਇਲਾਜ ਸਾਰੇ, ਪਰ ਅਸੀਂ ਕਰਨ ਦੇ ਲਈ ਤਿਆਰ, ਕਿਉਂਕਿ ਮੂੰਹ ਦੇ ਚਸਕੇ ਸਾਨੂੰ ਉਹ ਕਰਨ ਦਿੰਦੇ ਨਹੀਂ ਆ। ਗਰੰਟੀ ਆ 6 ਮਹੀਨੇ ਫਰੂਟ ਖਾ ਲਓ ਰੋਜ਼ ਦਾ 400 ਗ੍ਰਾਮ, ਜੇ ਸ਼ੂਗਰ ਰਹਿ ਗਈ ਤੇ ਮੈਨੂੰ ਆ ਕੇ ਫੜ ਲਈ। ਤੇ ਪਰ ਕੀ ਆ, ਘਰ 'ਚ ਫਰੂਟ ਲਿਆਉਣ ਦਾ ਟਾਈਮ ਹੈਗਾ, ਉਹਨੂੰ ਕੱਟ ਕੇ ਖਾਣ ਦਾ ਟਾਈਮ। ਜਨਾਨੀ ਨੇ ਕਹਿੰਦਾ ਤੂੰ ਕੱਟ ਦਿਓ, ਕਹਿੰਦੀ ਤੂੰ ਕੱਟ ਲਾ, ਮੈਂ ਵੀ ਕੰਮ ਤੋਂ ਆਈ ਹਾਂ। ਉਹ ਵਿਚਾਰਾ ਸੜ ਜਾਂਦਾ ਘਰ ਪਿਆ ਗਲਿਆ ਹੋਇਆ, ਉਹਨੂੰ ਸੁੱਟ ਦਿੰਦੇ ਆ, ਪਰ ਖਾਣ ਯੋਗ ਟਾਈਮ ਹੈਗਾ ਹੈਗਾ ਨਹੀਂ ਆ। ਇਸ ਸੰਸਾਰ ਦੇ ਵਿੱਚ ਗੁੰਮ ਇੰਨਾ ਹੋਇਆ ਪਿਆ, ਕੋਈ ਆਪਣੇ ਲਈ ਵੀ ਟਾਈਮ ਹੈ ਨਹੀਂ ਤੇ ਉਹਨੇ ਦਿੱਤਾ ਨਾ ਬਣਾ ਕੇ। ਤੇ ਇਸ ਬਾਈਬਲ ਦੇ ਵਿੱਚ ਉਹਨੇ ਲਿਖ ਕੇ ਦਿੱਤਾ ਸੀ ਮੂਸਾ ਦੇ ਦੁਆਰਾ 4000 ਸਾਲ ਪਹਿਲਾਂ, ਸੂਰਜ ਘੁੰਮਦਾ ਆ ਧਰਤੀ ਘੁੰਮਦੀ, ਇਹਦੇ ਵਿੱਚ ਲਿਖ ਕੇ ਦਿੱਤਾ ਆ। ਲਿਆਓ ਤੇ ਭਲਾ ਕਿਹੜਾ ਸਾਇੰਟਿਸਟ ਆ ਜਿਹੜਾ ਇਹਨੂੰ ਰੱਦ ਕਰੇ। ਕਹਿੰਦੇ ਨਹੀਂ ਅਸੀਂ ਨਹੀਂ ਮੰਨਦੇ ਰੱਬ ਨੂੰ, ਹੁਣ ਕਹਿੰਦੇ ਨਹੀਂ ਜੀ ਮੰਨਣਾ ਪਊਗਾ ਕਿ ਕਾਫੀ ਗੱਲਾਂ, ਮੈਂ ਅਜੇ ਵੀ ਨਹੀਂ ਕਹਿੰਦੇ ਸਾਰੀਆਂ ਗੱਲਾਂ, ਕਹਿੰਦੇ ਮੰਨਣਾ ਪਊਗਾ ਕਾਫੀ ਗੱਲਾਂ। ਠੀਕ ਹੈ, ਲਿਖਿਆ ਆਪਣੇ ਸਮੇਂ ਦੇ ਉੱਤੇ ਆਪਣੀ ਜਗ੍ਹਾ ਤੋਂ ਨਿਕਲਦਾ ਆ ਤੇ ਪਰਿਕਰਮਾ ਕਰਕੇ ਆਪਣੀ ਜਗ੍ਹਾ ਦੇ ਉੱਤੇ ਆ ਜਾਂਦਾ ਹੈ, ਲਿਖ ਕੇ ਦਿੱਤਾ ਉਹਨੇ। ਇਸ ਕਰਕੇ ਜਿਹੜੇ ਬਾਈਬਲ ਨੂੰ ਮੰਨਣ ਵਾਲੇ ਸੀ ਉਹ ਮੰਨਦੇ ਸੀਗੇ ਧਰਤੀ ਧੁਰਤੀ ਕੋਈ ਨਹੀਂ ਘੁੰਮਦੀ, ਉਹ ਬਾਕੀ ਚੀਜ਼ਾਂ ਇਹਦੇ ਦੁਆਲੇ ਘੁੰਮਦੀਆਂ। ਹਾਲੇਲੂਯਾ। ਸੋ ਮਹਿਮਾਨ ਨੂੰ ਦੇਖਣਾ ਆ ਤੇ ਫਿਰ ਗਹਿਰਾਈ ਨੂੰ ਸਮਝਣਾ ਪੈਣਾ ਆ, ਗਹਿਰਾਈ ਨੂੰ ਸਮਝ ਜਾਵਾਂਗੇ ਤੇ ਫਿਰ ਮਹਿਮਾਨ ਨੂੰ ਦੇਖਣ ਦੀ ਜ਼ਰੂਰਤ ਨਹੀਂ, ਆਪ ਹੀ ਮਹਿਮਾਨ ਬਣ ਜਾਵਾਂਗੇ। ਹਾਲੇਲੂਯਾ। ਪਰ ਸਾਨੂੰ ਦੇਖਣ ਦੀ ਆਦਤ ਪਈ ਹੋਈ ਨਾ, ਕਹਿੰਦੇ ਬਣਾ ਸਾਡੇ ਲਈ ਦੇਵਤਾ ਇੱਦਾਂ ਦਾ ਜਿਹੜਾ ਸਾਡੀ ਮਰਜ਼ੀ ਦੇ ਨਾਲ ਚੱਲੇ। ਉਹਨੇ ਕਿਹਾ ਫਿਰ ਲਾ ਦਿਓ ਸਾਰਾ ਕੁਛ ਜਿਹੜਾ ਸੋਨਾ ਸਾਨਾ ਤੁਹਾਡੇ ਕੰਨਾਂ ਵੁੰਨਾਂ ਵਿੱਚ ਪਿਆ ਨਾ, ਕੀ ਕਰੋ ਭਲਾ ਮੈਨੂੰ ਦੇ ਦਿਓ, ਤੇ ਖੁਦਾ ਨੇ ਸੋਨਾ ਕਾਹਲੀ ਦਵਾਇਆ ਸੀ ਭਲਾ। ਹਾਂਜੀ, ਮਿਸਰ ਦੇ ਵਿੱਚੋਂ ਨਿਕਲੇ, ਖੁਦਾ ਨੇ ਕਿਹਾ ਸੀਗਾ ਇਹਨਾਂ ਨੇ ਤੁਹਾਨੂੰ ਧੱਕੇ ਮਾਰ ਮਾਰ ਕੇ ਕਹਿਣਾ, ਜਿਹੜੇ ਤੁਹਾਨੂੰ ਦਾਨ ਜਾਣ ਨਹੀਂ ਨਾ ਦਿੰਦੇ, ਜਿਹੜਾ 400 ਸਾਲ ਗੁਲਾਮ ਬਣਾ ਕੇ ਰੱਖਿਆ, ਮੈਂ ਐਸਾ ਇੱਕ ਕਰਮ ਕਰਨ ਵਾਲਾ ਆ ਇਹਨਾਂ ਦੇ ਵਿੱਚ, ਇਹ ਤੁਹਾਨੂੰ ਧੱਕੇ ਮਾਰ ਮਾਰ ਕੇ ਕੱਢਣਗੇ, ਵੀ ਮਿਹਨਤ ਵਾਲੀ ਗੱਲ ਆ ਸਾਡੇ ਦੇਸ਼ ਚੋਂ, ਤੁਸੀਂ ਕੀ ਕਰੋ ਭਲਾ ਨਿਕਲ ਜਾਓ ਚਲੇ ਜਾਓ। ਤੇ ਕਹਿੰਦਾ ਵੀ ਫਿਰ ਤੁਸੀਂ ਉਹਨਾਂ ਕੋਲ ਜੋ ਕੁਛ ਤੁਹਾਡੇ ਮਨ ਚ ਆਵੇ ਨਾ ਮੰਗ ਲਈਓ, ਤੇ ਉਹ ਤੁਹਾਨੂੰ ਕਿਸੇ ਚੀਜ਼ ਤੋਂ ਵੀ ਨਾ ਕਰਨਗੇ ਕਰਨਗੇ ਨਹੀਂ। ਨੰਬਰ ਇੱਕ, 400 ਸਾਲ ਦੀ ਗੁਲਾਮੀ ਦੀ ਤਨਖਾਹ ਦਵਾਈ ਰੱਬ ਨੇ, ਕੀ ਕੀਤਾ ਭਲਾ 400 ਸਾਲ ਦੀ ਗੁਲਾਮੀ ਦੀ ਤਨਖਾਹ ਦਵਾਈ, ਤਨਖਾਹ ਦਵਾਈ ਨਾਲ ਜੋ ਚੀਜ਼ ਉਹਨਾਂ ਦੇ ਮਨ ਚ ਆਈ ਉਹ ਮੰਗ ਲਈ। ਰੱਬ ਨੇ ਇਹਨਾਂ ਨੂੰ ਸੋਨੇ ਚਾਂਦੀ ਨਾਲ ਇਸ ਕਰਕੇ ਨਹੀਂ ਸੀ ਕੱਢਿਆ ਵੀ ਇਸ ਸੋਨੇ ਚਾਂਦੀ ਨੂੰ ਆਪਣੇ ਲਈ ਇਸਤੇਮਾਲ ਕਰਨ, ਇਸ ਲਈ ਨਹੀਂ ਸੀ ਕੱਢਿਆ, ਬਲਕਿ ਖੁਦਾ ਦੇ ਮਨ ਦੀ ਇੱਕ ਯੋਜਨਾ ਸੀ ਜਿਹੜੀ ਅੱਗੇ ਜਾ ਕੇ ਉਹਨੇ ਮਿਲਾਪ ਦੇ ਤੰਬੂ ਬਣਾਉਂਦੇ ਵਕਤ ਪੂਰੀ ਕਰਨੀ ਸੀ। ਇਹਨਾਂ ਨੇ ਕੀ ਕਿਹਾ ਕੀਤਾ ਭਲਾ, ਕੁਛ ਤੇ ਇਹਨਾਂ ਨੇ ਬਛੜੇ ਲਈ ਦੇ ਦਿੱਤਾ ਤੇ ਕੁਛ ਇਹਨਾਂ ਨੇ ਆਪਣੇ ਕੰਨਾਂ ਕੁੰਨਾਂ ਵਿੱਚ ਨੱਕ ਨੁੱਕਰੇ ਚ ਪਾ ਲਿਆ। ਅੱਗੇ ਜਾ ਕੇ ਪਰਮੇਸ਼ੁਰ ਗੁੱਸੇ ਹੋ ਗਿਆ, ਮੂਸਾ ਕਹਿੰਦਾ ਸਰ ਕੀ ਹੋਇਆ, ਕਹਿੰਦਾ ਮੈਂ ਤੁਹਾਡੇ ਨਾਲ ਨਹੀਂ ਚੱਲਣਾ। ਕੀ ਨਹੀਂ ਹੋਣਾ ਭਲਾ, ਮੈਂ ਤੁਹਾਡੇ ਨਾਲ ਚੱਲਣਾ ਨਹੀਂ, ਜੇ ਤੁਸੀਂ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਚੱਲਾਂ ਤੇ ਆਪਣੇ ਆਪਣੇ ਸਰੀਰਾਂ ਤੋਂ ਸਾਰੇ ਦਾ ਸਾਰਾ ਸੋਨਾ ਚਾਂਦੀ ਲਾ ਦਿਓ ਤੇ ਫਿਰ ਮੈਂ ਤੁਹਾਡੇ ਨਾਲ ਚੱਲਾਂਗਾ। ਲੋਕੀ ਕਹਿੰਦੇ ਦੱਸੋ ਕਿੱਥੇ ਲਿਖਿਆ ਬਾਈਬਲ ਦੇ ਵਿੱਚ ਵੀ ਸੋਨਾ ਨਹੀਂ ਪਾਉਣਾ, ਇੱਥੇ ਲਿਖਿਆ ਹੀ ਉਦਾਂ ਨਹੀਂ ਢੀਠ ਹੋਣੇ ਚ ਮੰਨਣਾ ਤੇ ਨਾ ਮੰਨ ਪਰ ਇਹ ਲਿਖ ਕੇ ਦਿੱਤਾ ਹੋਇਆ ਉਹਨੇ, ਮੈਂ ਨਹੀਂ ਚੱਲਣਾ ਕਹਿੰਦਾ, ਜੇ ਤੁਸੀਂ ਨਹੀਂ ਮੰਨਣਾ ਤੇ ਮੈਂ ਚੱਲਣਾ। ਚੱਲਣ ਤੇ ਵੀ ਜਦੋਂ ਚੱਲਿਆ ਨਾ ਤੇ ਫਿਰ ਮਹਿਮਾ ਦੇਖ ਸਕਦੇ, ਤੇ ਜੇ ਮਹਿਮਾ ਦੇਖਣੀ ਹੈ ਤੇ ਫਿਰ ਉਹਦੀ ਗੱਲ ਨੂੰ ਮੰਨਣਾ ਪੈਣਾ। ਜਦੋਂ ਮੰਨਾਂਗੇ ਤੇ ਫਿਰ ਮਹਿਮਾ ਦੇਖਾਂਗੇ, ਨਹੀਂ ਮੂਸਾ ਵਾਂਗੂ ਮਹਿਮਾ ਦੇ ਵਿੱਚ 40 ਦਿਨ ਰਹਿ ਕੇ ਵੀ ਆਵਾਂਗੇ। ਹਾਲੇਲੂਯਾ। ਔਰ ਸਿਰਫ ਰਹਿ ਕੇ ਨਹੀਂ ਆਵਾਂਗੇ, ਉਹਦੇ ਜਲਾਲ ਨੂੰ ਉਹਦੇ ਨੂਰ ਨੂੰ ਆਪਣੇ ਚਿਹਰੇ ਦੇ ਉੱਤੇ ਲੈ ਕੇ ਵੀ ਆਵਾਂਗੇ ਤੇ ਲੋਕ ਸਾਡੇ ਚਿਹਰੇ ਨੂੰ ਫਿਰ ਦੇਖ ਵੀ ਨਾ ਸਕਣਗੇ।
पर कदों होगा भला यह काम जो असि यह विश्वास करा विश्वास पहली पौड़ी है पहली सीढ़ी है यसु मसीह दे कोल खुदा दे कोल जाण दे लई पहला स्टैप आ जिहड़ा विश्वास करेगा उही बचाया जाएगा हालेलुया सो विश्वास करेगा तो बचाया जाएगा बचया नहीं गा विश्वास करेगा तो बचाया जाएगा विश्वास करन तो बाद हुण इहने कुछ काम करने आ वो काम करेगा तो बचाया जाएगा सो समझना उन्होंने तो अपने मन का बना लिया कहते बनाओ तो मोने लिया सोना सोना उन्होंने को अग च पाया मूसा वापस आ कहना कि किता कहना मैं कुछ नहीं किया इन्हें सोना दिता मैं अग च पाया उस पछड़ा बन के आप ही बाहर आ गया किता भला कहना उस की बन के आ गया बच्चा बन के आपे बाहर नहीं थी आया तू बना के दिता अज उस बछड़े की पूजा होने दी मूसा नूं क्रोध आया जिहड़ा उन्होंने कहा सी ना साडे मर्जी दा रब बना साडे अगे अगे चले उस रब नूं तहस नहस करके उहदा पाणी बना के पूरे इसराइलियां नूं भुला दित्ता किदां दा चाहीदा भला अज मूसा वर्गा चाहीदा बंदा यह हरून वर्गा नहीं जिहड़ा तुहाडे मुताबक चले किदां दा चाहीदा आ मूसा वर्गा चाहीदा आ कलीसिया ने चरवाहे दे मगर मगर चलना आ लानती आ ओ चरवाहा जिहड़ा कलीसिया दे मगर मगर चले रूस कहता मैं इंसाना नूं खुश करन दा प्रचार नहीं करता ना मेरे खुदा ने मैनू इस लई ठहराया कि मैं लोगों का मूह देख के उन्होंने खुश करन दे लई प्रचार करा बल्कि मैं इस लई ठहराया गया जिन्हें मैनू ठहराया मैं अपने ठहराने वाले नूं खुश करा जे कहना मैं इंसाना नूं खुश करता तो फिर रब का दास ना हुंदा अज देखते हैं भी लोगों को प्रचार सोहना कि लगता वह करा तो ज्यादातर तो अच्छा कमेडी का ही सवाल रवाज चल पाया प्रचार घट करते हैं तो कमेडी ज्यादा सुनाते हैं इसे इला करके तो महिमा प्रगट नहीं ना होंगी क्या जो कुछ भी बोलो वो कलाम के बिचों हो गए हाल भी वो कलाम के ना मैच करता हो गए जोड़ जोड़ के सुनाओ हरेक गल चुक चुक के नाल जोड़ जोड़ के मिसाल भी दो खिचो दो भला ये दो मिसाल जो खुदा वालों होगा जिंदगी असर करा कि महिमा देख सकन महिमा के दे दाखिल हो सकन हाले लोया पहुंचा उसे फिर दोबारा पढ़ा उस आयत न दस दिनों रोमिया दस दिनों जल्दी जल्दी कि जदि तू अपने मुंह से यीशु को प्रभु जानकर अंगीकार करे नंबर एक ते की है भी अपने मुंह दे नाल इकरार करना है हाँ जी दूसरा पॉइंट की है जी और अपने मन से विश्वास करे की करना भला मन तो की करना विश्वास करे विश्वास मन तो करना है ते मुंह दे नाल की करना इकरार करना हाँ जी कि परमेश्वर ने उसे मरे हुओं में से जिलाया परमेश्वर ने जेदे ते विश्वास करना है ओदे ओदी खूबी की है कि परमेश्वर ने उन्हें मरे हुए की किया भला जिवा लिया है हाँ जी तो तू निश्चय उधार पाएगा तो तू निश्चय उधार पाएगा अज कलीसिया नूं आ सुनाया जाता है भी तुसी दो काम करो जी तुहाडी मुक्ति समझ लो पक्की है की करना भला मुंह दे नाल इकरार करो ते मन तो मन लो है ना ते फिर तुहाडा की हो गया भला तुहाडी मुक्ति पक्की है लोगों ने उस गल नूं फड़ लिया कहते जी हूं कोई गल बाकी कुछ जुम्मेवारी नहीं लिखा तो है की करो हम दस दी तेरा पढ़ लो जी वर्स मैं तुम दस रहा जोकों गुमराह करने लिए पढ़ाई जाए अगा पिछा नहीं दसाया जाता हम अभी अगा पिछा देखा लिखा की है हाँ जी क्योंकि जो कोई प्रभु का नाम लेगा वह उधार पाएगा की कहते भला जेड़ा प्रभु का नाम लोगा वह उधार पाओगा हूँ सवेरे शाम जज ना आया करो सवेरे शाम ना चुप करके बाइबल की भी जरूरत नहीं हूँ इन्हू रख दे प्रशस्ति के उत्ते शरीर के कपड़े की कराया करो भला शब्द पढ़ो की लिखा जो कोई प्रभु का नाम लेगा जेड़ा कोई प्रभु का नाम लोगा वह की करूंगा भला उधार पाएगा बस सवेरे शाम यसु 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 कही जाया करो तुहाडा उधार ही है हो जूगा जी गुमराह करने वाली आयतां आयत नहीं गुमराह कर रहे इन्हां आयतां नूं पढ़ा के लोगों नूं गुमराह किया जाता क्योंकि वह अगा पिछा नहीं दसते भी गल कह पिछे का मतलब की सी वो खुदा दा दास परमेश्वर दे आत्मा की प्रेरणा के नाल समझाना की चाहता उस गल नूं पूरा खोलते नहीं ते बस लोगों को गुमराह करने के लिए नहीं नहीं तुम एवं लोग गुमराह करते एवं इकबाल का तो दिमाग खराब होया उन्हें आप तो कुछ बनना नहीं किसी ने बन देना नहीं तुम वो मगर ना लग्या करो कनेडा कहने नहीं कहते तरीम से सुनी जा सकती नहीं मैं सुनने गल ही होने
ਫੋਨ ਕਰ ਕਰਕੇ ਬੁਲਾਉਂਦੇ ਹਾਂ ਫਿਰ ਕਹਿੰਦੇ ਸੁਣੀ ਵੀ ਜਾਂਦੀ ਸੁਣੀ ਵੀ ਜਾਂਦੀ ਨਹੀਂ ਚਰਚਾਂ ਵਿੱਚ ਅਸੀਂ ਇਸੇ ਕਰਕੇ ਜਾਣਾ ਬੰਦ ਕਰਤਾ ਕਿਉਂਕਿ ਚਰਚ ਵਿੱਚ ਜਾਂਦੇ ਹਾਂ ਅਤੇ ਵਿਚਾਰਿਆਂ ਦੀ ਚਰਚ ਟੁੱਟ ਜਾਂਦੀ ਅਸੀਂ ਕਹਿੰਦੇ ਕਾਹਦੇ ਲਈ ਕਿਸੇ ਚਰਚ ਜਾ ਕੇ ਕਿਸੇ ਚਰਚ ਤੋੜਨੀ ਹੈ ਬਸ ਬੱਸਾਂ ਦੇ ਵਿਚਾਰਿਆਂ ਦੇ ਰੋਟੀ ਪਾਣੀ ਚੱਲਿਆ ਅਤੇ ਫਿਰ ਸਾਨੂੰ ਗਾਲਾਂ ਬਾਅਦ 'ਚ ਕੱਢਦੇ ਆ ਕਹਿੰਦੇ ਆਏ ਸੀਗਾ ਅਸੀਂ ਸੋਚਿਆ ਸੀਗਾ ਕੋਈ ਸਾਡੇ ਫਾਇਦੇ ਦੀ ਗੱਲ ਕਰਕੇ ਜਾਊਗਾ ਅਤੇ ਉਲਟਾ ਨੁਕਸਾਨ ਹੀ ਕਰ ਗਿਆ ਪਹਿਲਾਂ ਚਰਚ 50 ਹੁੰਦੇ 25 ਰਹਿ ਗਏ 25 ਕਹਿੰਦੇ ਅਸੀਂ ਜਾਣੇ ਕਿਤੇ ਨਹੀਂ ਗਾ ਕਿਉਂਕਿ ਸਾਨੂੰ ਹੁਣ ਚੰਗਾ ਨਹੀਂ ਲੱਗਦਾ ਅੱਗਾ ਪਿੱਛਾ ਸਾਰਾ ਸੁਣਾਓ ਨਾ ਤਾਂ ਕਿ ਲੋਕਾਂ ਨੂੰ ਸੱਚਾਈ ਦਾ ਪਤਾ ਲੱਗੇ ਜਿਹੜਾ ਯਸੂ ਮਸੀਹ ਦਾ ਨਾਮ ਲਊਗਾ ਉਹਦਾ ਕੀ ਹੋਜੂਗਾ ਭਲਾ ਉਧਾਰ ਹੋਊਗਾ ਫਿਰ ਨਾਮ ਲਈ ਜਾਇਆ ਕਰੋ ਫਿਰ ਕੰਮ ਖਤਮ ਹੋ ਗਿਆ ਫਿਰ ਚਰਚ 'ਚ ਗੱਲ ਨਹੀਂ ਆਉਂਦੇ ਹਾਂਜੀ ਲਿਖ ਕੇ ਦਿੱਤਾ ਨਾ ਸੋਨਾ ਕਿਤਾਬ 'ਚ ਉਹ ਲਗਾਤਾਰ ਪ੍ਰਾਰਥਨਾ ਕਰਨ ਦੇ ਵਿੱਚ ਰੋਟੀ ਤੋੜਨ ਦੇ ਵਿੱਚ ਅਤੇ ਸੰਗਤੀ ਦੇ ਵਿੱਚ ਹਾਂ ਲਿਖਿਆ ਨਾ ਕੀ ਸੀ ਭਲਾ ਸੰਗਤੀ 'ਚ ਕਾਹਦੇ ਨਹੀਂ ਪਿਆਉਂਦੇ ਮੂੰਹ ਨੇ ਇਕਰਾਰ ਤੇ ਕਰ ਲਿਆ ਹੋਇਆ ਬੋਲੋ ਕੀਤਾ ਕਿ ਨਹੀਂ ਕੀਤਾ ਪਤਾ ਸੀ ਕਿਹਾ ਨਾ ਤੋ ਕਹਿੰਦੇ ਹੇ ਭਾਈ ਅਸੀਂ ਕੀ ਕਰੀਏ ਕਹਿੰਦਾ ਤੌਬਾ ਕਰੋ ਪ੍ਰਭੂ ਯਸੂ ਮਸੀਹ ਦੇ ਨਾਮ 'ਚ ਆਪਣੇ ਪਾਪਾਂ ਦੀ ਮਾਫੀ ਦੇ ਲਈ ਬਪਤਿਸਮਾ ਲਓ ਅਤੇ ਤੁਹਾਡਾ ਉਧਾਰ ਹੋਊਗਾ ਉੱਥੇ ਕੀ ਲਿਖਿਆ ਭਲਾ ਉਧਾਰ ਹੋਊਗਾ ਉਧਾਰ ਹੋ ਨਹੀਂ ਗਿਆ ਉਧਾਰ ਹੋਊਗਾ ਮੁਕਤੀ ਹੋਊਗੀ ਇਹ ਤੇ ਪਹਿਲਾ ਕੰਮ ਆ ਮੁਕਤੀ ਦਾ ਪਹਿਲੀ ਮੁਕਤੀ ਹੋਣੀ ਆ ਦੋ ਮੁਕਤੀਆਂ ਜੇ ਬਾਕੀ ਆ ਉਹਦੇ ਲਈ ਤੁਸੀਂ ਯਤਨਸ਼ੀਲ ਰਹਿਣਾ ਆ ਉਹ ਦੋ ਮੁਕਤੀਆਂ ਦੀਆਂ ਬਾਕੀ ਉਹ ਨਹੀਂ ਸਮਝਾਉਣੀ ਆ ਪਹਿਲੀ ਮੁਕਤੀ ਦਾ ਕੰਮ ਪੂਰਾ ਹੋ ਗਿਆ ਤੇ ਪਹਿਲੀ ਮੁਕਤੀ ਦਾ ਕੰਮ ਜੇ ਪੂਰਾ ਹੋਇਆ ਫਿਰ ਇੱਥੇ ਰਹਿ ਜਾਣਾ ਇਹ ਅੱਗੇ ਜਾਣਾ ਇੱਥੇ ਜੋਗਾ ਹੀ ਆ ਕਹਿੰਦਾ ਵਿਸ਼ਵਾਸ ਕਰ ਤੇ ਮਹਿਮਾ ਨੂੰ ਦੇਖੇਗੀ ਤੇ ਮਹਿਮਾ ਕਿੱਦਾਂ ਦੇਖੀ ਭਲਾ ਲਾਜ਼ਰ ਕਬਰ ਤੋਂ ਬਾਹਰ ਆਉਂਦਾ ਦੇਖਣ ਡੇ ਇਹ ਕੀ ਹੈ ਭਲਾ ਪਰਮੇਸ਼ਵਰ ਦੀ ਕੀ ਹੈ ਬੋਲੋ ਸਾਹਿਬ ਕੀ ਹੈ ਭਲਾ ਚਾਰ ਦਿਨ ਦੇ ਮਰੇ ਹੋਏ ਬੰਦੇ ਦਾ ਕਬਰ ਤੋਂ ਬਾਹਰ ਆਉਣਾ ਕੋਈ ਸੌਖਾ ਕੰਮ ਨਹੀਂ ਗਾ ਕਿਸੇ ਇਨਸਾਨ ਦੇ ਬਸ ਦਾ ਕੰਮ ਨਹੀਂ ਕੋਈ ਤਾਂਤਰਿਕ ਵੀ ਇਹ ਕੰਮ ਕਰ ਸਕਦਾ ਨਹੀਂ ਪਰਮੇਸ਼ਵਰ ਨੇ ਕਿਸੇ ਤਾਂਤਰਿਕ ਨੂੰ ਇਹ ਅਧਿਕਾਰ ਦਿੱਤਾ ਨਹੀਂ ਆ ਇੱਕ ਸਮਾਂ ਆਉਣਾ ਉਹ ਵੀ ਦੇਣਾ ਅਜੇ ਤੱਕ ਨਹੀਂ ਦਿੱਤਾ ਅੰਤ ਸਮੇਂ ਦੇ ਵਿੱਚ ਜਦੋਂ ਕਲੀਸਿਆ ਉਠਾਈ ਜਾਣੀ ਆ ਉਦੋਂ ਵਿਰੋਧੀ ਨੂੰ ਇਹ ਅਧਿਕਾਰ ਵੀ ਦਿੱਤੇ ਜਾਣੇ ਉਹ ਆਕਾਸ਼ ਤੋਂ ਅੱਗ ਵੀ ਭਰਾ ਸਕਦਾ ਹੈ ਉਹ ਮੁਰਦਿਆਂ ਨੂੰ ਵੀ ਜਿਉਂਦੇ ਕਰ ਸਕਦਾ ਉਹਨੂੰ ਇਖਤਿਆਰ ਦਿੱਤਾ ਜਾਣਾ ਹੈ ਅਜੇ ਦਿੱਤਾ ਨਹੀਂ ਹੈ ਲੇਕਿਨ ਯਸੂ ਮਸੀਹ ਨੇ ਕਿਹਾ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੇਗੀ ਤੇ ਉਹ ਫਿਰ ਚੁੱਪ ਕਰਕੇ ਉਹਨੇ ਲਾਜ਼ਰ ਨੂੰ ਬਾਹਰ ਬੁਲਾ ਲਿਆ ਕਹਿੰਦਾ ਆਹ ਦੇਖ ਲਓ ਤੁਹਾਡੇ ਲਈ ਤਾਂ ਸੀਗਾ ਵੀ ਉਹ 'ਚ ਬੋ ਆਉਂਦੀ ਹੋਣੀ ਤੇ ਸਬੂਤਾ ਹੀ ਆ ਸੁੰਘ ਕੇ ਵੀ ਦੇਖ ਲਓ ਜਾ ਕੇ ਨਹੀਂ ਆਉਂਦੀ ਕਿਉਂਕਿ ਤੁਹਾਡਾ ਵਿਸ਼ਵਾਸ ਕਿੱਦਾਂ ਦਾ ਤੁਹਾਡਾ ਵਿਸ਼ਵਾਸ ਹੀ ਬੋ ਵਾਲਾ ਸੀ ਨਾ ਤੇ ਫਿਰ ਤੁਹਾਨੂੰ ਕੀ ਹੋਣੀ ਭਲਾ ਬੋ ਆਉਣੀ ਆ ਵਿਸ਼ਵਾਸ ਬੋ ਵਾਲਾ ਨਹੀਂ ਖੁਸ਼ਬੂ ਵਾਲਾ ਬਣਾਓ ਤੇ ਪਰਮੇਸ਼ਵਰ ਦੀ ਖੁਸ਼ਬੂ ਨੂੰ ਮਹਿਸੂਸ ਕਰੋਗੇ ਹਾਲੇ ਲੋਹੀਆ ਦੇਖ ਲਈ ਨਾ ਮਹਿਮਾਨ ਨੇ ਇਹਨੇ ਪੱਕੇ ਤੌਰ ਤੇ ਵਧੀਆ ਢੰਗ ਦੇ ਇਹਨਾਂ ਨੇ ਮਹਿਮਾਨ ਨੂੰ ਦੇਖ ਲਿਆ ਅਸੀਂ ਵੀ ਮਹਿਮਾਨ ਨੂੰ ਦੇਖਣਾ ਤੇ ਮਹਿਮਾਨ ਨੂੰ ਦੇਖਣ ਦੇ ਲਈ ਸਮਝਣਾ ਹੈ ਉਹਦੀਆਂ ਬਰੀਕੀਆਂ ਨੂੰ ਸਮਝਣਾ ਕਲਾਮ ਦੀਆਂ ਨੂੰ ਕਿ ਕਹਿੰਦਾ ਵੀ ਪ੍ਰਭੂ ਯਸੂ ਮਸੀਹ ਦੇ ਨਾਮ ਦੇ ਵਿੱਚ ਬਪਤਿਸਮਾ ਲਓ ਤੇ ਤੁਸੀਂ ਕੀ ਪਾਓਗੇ ਨਜ਼ਾਤ ਪਾਓਗੇ ਆਪਣੇ ਪਾਪਾਂ ਤੋਂ ਮਾਫ਼ੀ ਪਾਓਗੇ ਪਾਪਾਂ ਤੋਂ ਮਾਫ਼ੀ ਪਾਉਣਾ ਹੀ ਨਜ਼ਾਤ ਦਾ ਪਹਿਲਾ ਕੰਮ ਆ ਕਿਉਂਕਿ ਪਾਪ ਤੋਂ ਮਾਫ਼ੀ ਪਾਉਣਾ ਕੋਈ ਛੋਟਾ ਕੰਮ ਥੋੜ੍ਹੀ ਹੈ ਇਸ ਪਾਪ ਤੋਂ ਮਾਫ਼ੀ ਪਾਉਣ ਦੇ ਲਈ ਲੋਕੀ ਕੀ ਕੁਛ ਨਹੀਂ ਕਰਦੇ ਅਸੀਂ ਪੜ੍ਹਦੇ ਹੁੰਦੇ ਨਾ ਆਪਣੇ ਸਾਡੇ ਹਿੰਦੁਸਤਾਨ ਦੇ ਵਿੱਚ ਤੇ ਵੈਸੇ ਹੀ ਮਤਲਬ ਕਹਿੰਦਾ ਭਾਵ ਇਹ ਕਹਾਣੀਆਂ ਬਹੁਤ ਬਣੀਆਂ ਹੋਈਆਂ ਉਹ ਜੀ 40 ਦਿਨ ਪੁੱਠਾ ਖੂਹ ਦੇ ਵਿੱਚ ਲਟਕਿਆ ਰਿਹਾ ਕਾਹਦੇ ਲਈ ਭਲਾ ਕਿਸੇ ਤਰ੍ਹਾਂ ਰੱਬ ਦਾ ਕੀ ਹੋ ਜਾਵੇ ਦਰਸ਼ਨ ਹੋ ਜਾਵੇ ਉਹ ਜੀ ਘਰ ਬਾਰ ਛੱਡ ਕੇ ਜੰਗਲਾਂ 'ਚ ਚਲੇ ਗਿਆ ਜੀ ਉਹਦੀ ਦਾੜੀ ਵੀ ਵੱਡੀ ਵੱਡੀ ਲੰਬੀ ਹੋ ਗਈ ਜੀ ਉਹਦੇ ਬਾਲ ਵੀ ਹੋ ਗਏ ਨਹੁੰ ਵੀ ਵੱਧ ਗਏ ਜੀ ਉਹ ਤੇ ਬਸ ਤਪੱਸਿਆ ਵਿੱਚ ਸਾਧਨਾ ਵਿੱਚ ਪਿਆ ਰਿਹਾ ਤੇ ਫਿਰ ਕਿਤੇ ਜਾ ਕੇ ਕਹਿੰਦੇ ਪਤਾ ਕਿੰਨੀ ਤਪੱਸਿਆ ਕੀਤੀ ਤੇ ਉਹਨੂੰ ਰੱਬ ਦਾ ਦਰਸ਼ਨ ਹੋਇਆ ਤੁਹਾਨੂੰ ਤੇ ਕੁਛ ਵੀ ਨਹੀਂ ਕਰਨਾ ਪਿਆ ਤੁਸੀਂ ਕੀ ਕੀਤਾ ਮੂੰਹ ਦੇ ਨਾਲ ਤੇ ਦਿਲੋਂ ਇੰਨਾ ਕੁ ਕੰਮ ਕੀਤਾ ਉਹਨੇ ਕੋਈ ਕਿਹਾ ਕਿ ਲੰਮੇ ਪੈ ਗਏ ਆਈ ਉਹ ਹਾਂਜੀ ਦੇਖਦੇ ਨਾ ਅਸੀਂ ਜਦੋਂ ਮੱਤ ਤੇ ਜਾਂਦੇ ਹੁੰਦੇ ਸੀਗੇ ਕਿੱਥੋਂ ਸ਼ੁਰੂ ਹੋਏ ਤੇ ਹੁਸ਼ਿਆਰਪੁਰ ਤੋਂ ਲੰਮੇ ਪੈ ਪੈ ਉਹ ਕਹਿੰਦਾ ਜਾਂ ਅੱਗੇ ਲਾ ਜਾਂਦੇ ਇੱਕ ਨਿਸ਼ਾ ਲੈ ਜਾਂਦਾ ਦੂਜੇ ਲੰਮੇ ਪੈ ਬੈਠੇ ਹੈ ਨਾ ਵਿਚਾਰੇ ਇੰਨਾ ਕੁਛ ਕਰਕੇ ਬਾਅਦ ਵਿੱਚ ਫਿਰ ਜਦੋਂ ਆਉਂਦੇ ਤਾਂ ਉਦਾਂ ਹੀ ਹਾਲ ਹੁੰਦਾ ਫਰਕ ਫਿਰ ਵੀ ਕੋਈ ਨਹੀਂ ਆਪਣੇ ਮਨ ਨੂੰ ਤਸੱਲੀ ਜੀ ਹੋ ਜਾਂਦੀ ਮੈਂ ਸੁੱਖਣਾ ਸੁੱਖੀ ਸੀ ਮੈਂ ਕੀ ਕੀਤੀ ਭਲਾ ਲੈ ਤੁਹਾਨੂੰ ਲੰਮੇ ਪਾ ਕੇ ਜੇ ਕਹੀਏ ਚਰਚ ਆਇਆ ਕਰੋ ਆਉਂਗੇ ਤੁਸੀਂ ਕਹਿੰਦੇ ਜੀ ਚਰਚ ਆ ਜਾਵਾਂਗੇ ਗੱਡੀ 'ਚ ਬਿਠਾ ਕੇ ਲੈ ਆਉਂਗੇ ਤੇ ਫਿਰ ਆ ਜਾਵਾਂਗੇ ਯਾਨੀ ਕਿ ਜਿੱਥੇ ਜ਼ਿੰਦਗੀ ਮਿਲਣ ਦਾ ਪੂਰਾ ਉਹਨੇ ਵਾਅਦਾ ਕੀਤਾ ਆ ਉੱਥੇ ਕੀ ਕਹਿੰਦੇ ਭਲਾ ਜੇ ਤੇ ਲੈ ਆਉਂਗੇ ਪਾਸਟਰ ਸਾਹਿਬ ਤੇ ਫਿਰ ਆ ਜਾਵਾਂਗੇ ਨਹੀਂ ਤੇ ਫਿਰ ਜੈਮ ਸੀ ਕੀ ਹੈ ਤੇ ਤੈਨੂੰ ਅਸੀਂ ਲਿਆਉਣਾ ਹੀ ਨੀਗਾ ਤੈਨੂੰ ਅਸੀਂ ਲੈ ਕੇ ਕਰਾਵਾਂਗੇ ਕਿਉਂਕਿ ਤੂੰ ਜਿੱਥੇ ਪਹਿਲਾਂ ਸੀ ਨਾ ਮੈਂ ਤੁਹਾਨੂੰ ਦੱਸਿਆ ਕਈ ਵਾਰੀ ਮੈਂ ਮਾਤਾ ਵੈਸ਼ਨੋ ਦੇਵੀ ਦਾ ਸੱਚਾ ਭਗਤ ਸੀਗਾ ਲੋਕੀ ਸਾਲ ਬਾਅਦ ਬੜੀ ਮੁਸ਼ਕਿਲ ਜਾਂਦੇ ਮੈਂ ਮਹੀਨੇ ਬਾਅਦ ਜਾਂਦਾ 13 ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਤੇ ਜਿਹੜਾ ਬੰਦਾ 13 ਕਿਲੋਮੀਟਰ ਦੀ ਚੜ੍ਹਾਈ ਮਾਤਾ ਲਈ ਚੜ੍ਹ ਕੇ ਜਾ ਸਕਦਾ ਅੱਜ ਉਹ ਕਵੇ ਵੀ 1 ਕਿਲੋਮੀਟਰ ਚੜ੍ਹਦੇ 'ਚ ਜਾਣਾ ਔਖਾ ਆ
ਇਹਦਾ ਮਤਲਬ ਇਹ ਬੰਦੇ ਦੇ ਮਨ ਦੇ ਵਿੱਚ ਅਜੇ ਮੈਲ ਆ ਹਨਾ, ਇਹ ਉੱਥੇ ਚੜ ਕੇ ਜਾ ਸਕਦਾ, ਉੱਥੇ ਪਹਾੜ ਤੇ ਵੀ ਚੜ ਸਕਦਾ ਹੈ। ਹਾਂਜੀ, ਉੱਥੇ ਕਹਿੰਦੇ ਹੁੰਦੇ ਪੌੜੀ ਪੌੜੀ ਚੜਦਾ ਜਾ ਤੇ ਜੈ ਮਾਤਾ ਦੀ ਕਰਦਾ, ਜੇ ਪੌੜੀਆਂ ਚੜਦੇ ਹੁੰਦੇ ਸੀ, ਹੁਣ ਤਾਂ ਉਹਨੇ ਸਿੱਧਾ ਬਣਾ ਦਿੱਤਾ, ਸੌਖਾ ਕਰ ਦਿੱਤਾ। ਉਦੋਂ ਬੜਾ ਮੁਸ਼ਕਿਲ ਸੀ ਜਿਹੜਾ ਜਮਾਨੇ ਦੱਸੀ ਜਾਂਦੇ ਹੁੰਦੇ ਸੀ, ਉਦੋਂ ਪੌੜੀਆਂ ਚੜ੍ਹਨੀਆਂ ਪੈਂਦੀਆਂ 13 ਕਿਲੋਮੀਟਰ ਪੌੜੀਆਂ। ਪਹਿਲਾਂ ਐਕਸਰਸਾਈਜ਼ ਕਰਦੇ ਹੁੰਦੇ ਹਫ਼ਤਾ ਇੱਕ, ਕੱਲੀਆਂ ਖੁੱਲੀਆਂ ਮਾਰਦੇ ਫੇਰ ਜਾਂਦੇ ਹੁੰਦੇ ਸੀਗੇ, ਔਖਾ ਸੀ ਕੰਮ। ਤੇ ਇੱਥੇ ਸੌਖਾ ਸੌਖਾ ਫਿਰ ਵੀ ਹੁੰਦਾ ਨਹੀਂ, ਕੀ ਕਹਿੰਦਾ, ਕਹਿੰਦਾ ਮੂੰਹ ਦੇ ਨਾਲ ਇਕਰਾਰ ਕਰ ਲਾ ਤੇ ਦਿਲੋਂ ਵਿਸ਼ਵਾਸ ਕਰ ਲਾ, ਬਸ ਇੰਨਾ ਹੀ ਕੰਮ ਹੈ। ਇੰਨਾ ਵੀ ਹੁੰਦਾ, ਇੰਨਾ ਹੁੰਦਾ ਤੇ ਹੁੰਦਾ ਵੀ ਹੈ, ਤੇ ਉਹ ਵੀ ਸਿਰਫ ਮੂੰਹ ਤੋਂ ਉਦਾਂ ਹੀ ਹੁੰਦਾ ਜਿੱਦਾਂ ਮੂੰਹ ਜਵਾਨੀ ਅਸੀਂ ਗੱਲ ਕਰ ਲਈਦਾ ਆ, ਦਿਲੋਂ ਹੁੰਦਾ, ਦਿਲੋਂ ਜਿਹਨੇ ਦਾ ਦਿਲੋਂ ਇਕਰਾਰ ਕਰਨਾ, ਦਿਲੋਂ ਮੰਨਣਾ ਆ, ਦਿਲੋਂ ਬਿਲੀਵ ਕਰਨਾ, ਦਿਲੋਂ ਵਿਸ਼ਵਾਸ ਕਰਨਾ ਆ। ਉਹਨਾਂ ਨੇ ਫਿਰ ਸੁਣ ਲਿਆ ਤੇ ਮਹਿਮਾਨ ਨੂੰ ਦੇਖ ਲਿਆ, ਅਸੀਂ ਵੀ ਦੇਖਣੇ ਨੇ ਤੇ ਕਿੱਦਾਂ ਦੇਖਾਂਗੇ। ਜੇ ਤਾਂ ਗੁੰਮਰਾਹ ਕੀਤਾ ਹੋਇਆ ਫਿਰ ਨਹੀਂ ਦੇਖ ਸਕਦੀ, ਜਿਹੜਾ ਨਾਮ ਲਵੇਗਾ ਉਹ ਨਹੀਂ ਬਚਾਇਆ ਜਾਵੇਗਾ। ਇਹ ਤੇ ਬਚਨ ਦੀ ਸੂਰਤ ਆ ਵੀ ਉਹਦਾ ਨਾਮ ਲੈਣਾ ਪੈਣਾ ਆ। ਅਗਲੀ ਇੱਕ ਹੋਰ ਵਰਸ ਪੜਾਂਗੇ, ਹੋਰ ਕਲੀਅਰ ਕਰ ਲਵਾਂਗੇ। ਰਸੂਲਾਂ ਦੀ ਕਿਤਾਬ 16:31 ਵਰਸੇ, 3 ਉਹ ਵਰਸਾਂ ਆ ਜਿਹੜੀਆਂ ਅੱਜ ਪੜ੍ਹਾ ਕੇ ਕਲੀਸੀਆ ਦਾ ਸੰਗਤ ਦਾ ਬੇੜਾ ਗਰਕ ਕੀਤਾ ਜਾ ਰਿਹਾ ਆ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਬਸ ਇੰਨਾ ਕਿਤੇ ਕੰਮ ਆ, ਕੀ ਦੱਸਿਆ ਜਾ ਰਿਹਾ ਭਲਾ, ਇੰਨਾ ਕਿਤੇ ਕੰਮ ਕਰਨਾ, ਇਸ ਤੋਂ ਅੱਗੇ ਕੁਛ ਨਹੀਂ ਗਾ। ਲਿਖਿਆ ਤੇ ਹੈਗਾ, ਤੁਸੀਂ ਪੜ੍ਹਦੇ ਚੰਗੀ ਤਰ੍ਹਾਂ ਤੇ ਪੜ੍ਹੋ ਜੀ, ਇਹਨੂੰ ਵੀ ਵਰਸ ਨੂੰ ਤਾਂ ਅੱਗੇ ਵਰਸ ਗਈ। ਉਹਨੇ ਕਿਹਾ, ਪ੍ਰਭੂ ਯਿਸੂ ਮਸੀਹ ਪਰ ਵਿਸ਼ਵਾਸ ਕਰ ਤਾਂ ਤੂੰ ਔਰ ਤੇਰਾ ਘਰਾਣਾ ਉਧਾਰ ਪਾਏਗਾ। ਕੀ ਕਿਤੇ ਭਲਾ, ਇੱਥੇ ਵੀ ਕੀ ਕਹਿੰਦੇ ਆ, ਉਹ ਲਿਖ ਰਿਹਾ ਨਾ, ਪ੍ਰਭੂ ਯਿਸੂ ਮਸੀਹ ਤੇ ਕੀ ਕਰ, ਵਿਸ਼ਵਾਸ ਕਰ, ਤੂੰ ਤੇ ਤੇਰਾ ਘਰਾਣਾ ਕੀ ਕਰਨਗੇ ਭਲਾ, ਨਜਾਤ ਪਾਵਾਂਗੇ, ਪੈ ਜਾਊਗੀ ਇਹ ਤਾਂ ਹੋਊਗੀ। ਚਲੋ ਹੁਣ ਪੜ੍ਹ ਲੈਂਦੇ ਯਕੂਬ ਦੀ ਕਿਤਾਬ ਦਾ 2:19-20 ਵਰਸ, ਕਹਿੰਦਾ ਹਰੇਕ ਜੋੜ ਦੂਜੇ ਜੋੜ ਦੇ ਨਾਲ ਮਿਲੂਗਾ ਤਾਂ ਕਿ ਗੱਲ ਕਲੀਅਰ ਹੋ ਸਕੇ। ਹਾਲੇਲੂਇਆ, ਇੱਕ ਵਰਸ ਜਿਹੜੀ ਨਾ ਉਹ ਦੂਸਰੀ ਵਰਸ ਨਾਲ ਮਿਲ ਕੇ ਉਸਦੇ ਭੇਤ ਨੂੰ ਪੂਰਾ ਕਰਦੀ ਆ। ਜੇ ਤੁਸੀਂ ਇੱਕ ਨੇ ਪੜ੍ਹ ਲਿਆ, ਕਦੇ ਵੀ ਉਸ ਜਗ੍ਹਾ ਦੇ ਉੱਤੇ ਤੁਸੀਂ ਉਸ ਭੇਤ ਨੂੰ ਸਮਝ ਸਕਦੇ ਨਹੀਂ ਆ। ਯਕੂਬ ਜੇਮਸ ਉਹਦਾ 2:19-20 ਵਰਸ ਪੜ੍ਹਾਂਗੇ, ਫਿਰ ਇਹਦਾ ਜਵਾਬ ਹੁਣ ਮਿਲਣ ਲੱਗਾ। ਜਿਹੜੀਆਂ 3 ਵਰਸਾਂ ਪੜ੍ਹਾ ਕੇ ਗੁੰਮਰਾਹ ਕੀਤਾ ਜਾਂਦਾ ਆ, ਹੁਣ ਉਹਦਾ ਜਵਾਬ ਸੁਣੋ ਕੀ ਹੈ। ਯਕੂਬ ਜੇਮਸ ਉਹਦਾ 2:19-20 ਵਰਸ, ਤੁਝੇ ਵਿਸ਼ਵਾਸ ਹੈ ਕਿ ਇੱਕ ਹੀ ਪਰਮੇਸ਼ਵਰ ਹੈ। ਹਾਂਜੀ, ਕੀ ਕਹਿੰਦਾ ਜੀ ਭਲਾ, ਹੁਣ ਆ ਗਈ ਗੱਲ, ਉਹ ਕਹਿੰਦਾ ਵੀ ਵਿਸ਼ਵਾਸ ਕਰ ਤੇ ਉਧਾਰ ਪਾਵੇਂਗਾ, ਵਿਸ਼ਵਾਸ ਕਰ ਮੁਕਤੀ ਪਾਵੇਂਗਾ, ਵਿਸ਼ਵਾਸ ਕਰ ਨਜਾਤ ਪਾਵੇਂਗਾ। ਇੱਥੇ ਹੁਣ ਖੁਦਾ ਦੇ ਦਾਸ ਦੇ ਉੱਤੇ ਆਤਮਾ ਨੇ ਪ੍ਰਗਟ ਕੀਤਾ ਵੀ ਹੁਣ ਇਹ ਜਿਹੜੇ ਵਿਸ਼ਵਾਸ ਦੇ ਉੱਤੇ ਟਿਕ ਗਏ ਨਾ, ਇਹਨਾਂ ਨੂੰ ਸਮਝਾ ਕੇ ਤੇ ਇੱਥੇ ਹੀ ਗਲਤੀ ਨਾ ਬੈਠੇ ਨਾ ਰਹੀ, ਉਹ ਕੁਛ ਨਹੀਂ ਹੋਣ ਵਾਲਾ, ਬਲਕਿ ਜਿਹੜਾ ਹੋਇਆ ਉਹ ਵੀ ਵਿਗੜ ਜਾਣਾ। ਜਿਹੜੀ ਤੂੰ ਇੱਕ ਪਹਿਲੇ ਹਿੱਸੇ ਵਿੱਚ ਪਹੁੰਚਿਆ ਨਾ, ਇਹ ਵੀ ਵਿਗੜ ਜਾਣਾ ਜੇ ਅਗਲੇ ਹਿੱਸੇ ਵਿੱਚ ਪ੍ਰਵੇਸ਼ ਨਾ ਕੀਤਾ। ਕੀ ਲਿਖਿਆ ਪੜ੍ਹੋ ਜੀ ਦੁਬਾਰਾ, ਤੁਝੇ ਵਿਸ਼ਵਾਸ ਹੈ ਕਿ ਇੱਕ ਹੀ ਪਰਮੇਸ਼ਵਰ ਹੈ। ਤੈਨੂੰ ਵਿਸ਼ਵਾਸ ਹੈ ਕਿ ਇੱਕੋ ਹੀ ਪਰਮੇਸ਼ਵਰ ਆ? ਹਾਂਜੀ ਬੋਲੋ ਜੀ ਸਾਰੇ, ਤੁਸੀਂ ਵਿਸ਼ਵਾਸ ਹੈ ਇੱਕੋ ਹੀ ਆ? ਵਿਸ਼ਵਾਸ ਰੱਖਦੇ ਨੇ ਇੱਕੋ ਹੀ ਆ ਕਿ ਦੋ ਆ? ਪਰ ਮੁਸਲਮਾਨ ਤੇ ਕਹਿੰਦੇ ਤੁਹਾਡੇ 3 ਆ। ਹਾਂਜੀ, ਕਹਿੰਦੇ ਬਾਪ ਬੇਟਾ ਤੇ ਪਾਕ ਰੂਹ 3 ਆ ਤੁਹਾਡੇ। ਤੇ ਜੇ ਕੱਲਾ ਵਿਸ਼ਵਾਸ ਕੀਤਾ ਹੁੰਦਾ ਫਿਰ ਇਹ ਸਮਝ ਸਕਦੇ 3 ਆ ਕਿ 1 ਆ? ਕੱਲੇ ਵਿਸ਼ਵਾਸ ਦੇ ਨਾਲ ਨਹੀਂ ਸਮਝਿਆ ਜਾਣਾ, ਉਹਦੇ ਲਈ ਗਹਿਰਾਈ ਦੇ ਨਾਲ ਇਹਨੂੰ ਪੜ੍ਹਨਾ ਪੈਣਾ ਹੈ। ਫਿਰ ਜਦੋਂ ਕੋਈ ਤੁਹਾਨੂੰ ਕਹੇ ਵੀ ਤੁਹਾਡੇ 3 ਰੱਬ ਆ ਤੇ ਤੁਸੀਂ ਸਮਝਾ ਸਕੋ, 3 ਨਹੀਂ 1 ਹੀ ਰੱਬ ਆ। ਹਾਲੇ ਲਈ ਆ, ਉਹ ਆਪਣੇ ਆਪ ਨੂੰ 3 ਹਿੱਸਿਆਂ ਦੇ ਵਿੱਚ ਪੇਸ਼ ਕਰਦਾ ਹੈ, ਜਿੱਦਾਂ ਮੈਨੂੰ 3 ਹਿੱਸਿਆਂ ਵਿੱਚ ਬਣਾਇਆ, ਬੋਡੀ ਸੋਲ ਤੇ ਸਪਿਰਿਟ। ਮੈਂ ਨਹੀਂ ਆਪਣੇ 3 ਹਿੱਸਿਆਂ ਨੂੰ ਅਲੱਗ ਅਲੱਗ ਕਰਕੇ ਦਿਖਾ ਸਕਦਾ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ ਜਿਹੜਾ ਦਿਖਾਉਣ ਦੀ ਕੁਦਰਤ ਰੱਖਦਾ ਆ। ਇਹ ਚੀਜ਼ਾਂ ਕਦੋਂ ਸਮਝ ਆਉਣਗੀਆਂ? ਵਿਸ਼ਵਾਸ ਦੇ ਨਾਲ ਆ ਜਾਣਗੀਆਂ ਜੀ। ਹਾਂਜੀ, ਜੇ ਕੱਲਾ ਵਿਸ਼ਵਾਸ ਕਰੋ, ਕੋਈ ਬਾਈਬਲ ਪੜ੍ਹਨ ਦੀ ਜ਼ਰੂਰਤ ਨਹੀਂ, ਵਿਸ਼ਵਾਸ ਤੇ ਕਰ ਲਿਆ, ਮੂੰਹ ਦੇ ਨਾਲ ਇਕਰਾਰ ਵੀ ਕਰ ਲਿਆ ਤੇ ਵਿਸ਼ਵਾਸ ਵੀ ਕਰ ਲਿਆ, ਤੇ ਹੁਣ ਅੱਗੇ ਕੁਛ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਮੁਕਤੀ ਪੱਕੀ ਆ। ਤੀਸਰੇ ਹਿੱਸੇ ਦੀ ਮੁਕਤੀ ਪਰਮੇਸ਼ਵਰ ਨੇ ਕਰਨੀ ਹੈ, ਇੱਕ ਹਿੱਸੇ ਦੀ ਕਰ ਦਿੱਤੀ ਹੈ, ਦੂਜੇ ਦੀ ਅਸੀਂ ਕਰਨੀ ਹੈ ਕੀਮਤ ਦੀ। ਹਾਲੇ ਲੋਈਆ, ਜੇ ਕੀਮਤ ਦੇਵਾਂਗੇ ਤੇ ਹੋਣੀ ਹੈ, ਨਹੀਂ ਤੇ ਹੋਣੀ, ਤੇ ਜੇ ਦੂਜੀ ਮੁਕਤੀ ਨਾ ਪਾਈ ਤੇ ਤੀਜੀ ਮੁਕਤੀ ਭੁੱਲ ਜਾਓ। ਹਾਲੇ ਲੋਈਆ, ਹੁਣ ਦੂਜੀ ਮੁਕਤੀ ਦੇ ਕੰਮ ਦੱਸਣ ਲੱਗਾ ਯਕੂਬ। ਹਾਂਜੀ ਪੜ੍ਹਾਂਗੇ ਜੀ। ਤੁਝੇ ਵਿਸ਼ਵਾਸ ਹੈ ਕਿ ਇੱਕ ਹੀ ਪਰਮੇਸ਼ਵਰ ਹੈ, ਹਾਂਜੀ ਤੂੰ ਅੱਛਾ ਕਰਤਾ। ਇਹ ਗੱਲ ਕੀ ਹੈ ਭਲਾ, ਕੀ ਕਹਿੰਦਾ? ਤੂੰ ਵਿਸ਼ਵਾਸ ਕਰਦਾ ਆ, ਇਹ ਚੰਗੀ ਗੱਲ ਹੈ ਵੀ ਪਰਮੇਸ਼ਵਰ ਇੱਕ ਹੈ, ਇਹ ਤਾਂ ਸਾਰੀ ਦੁਨੀਆ ਕਰਦੀ ਹੈ, ਤੂੰ ਕਿਹੜਾ ਚੰਗਾ ਕੰਮ ਕਰ ਲਿਆ? ਬੋਲੋ ਜੀ। ਹਾਂਜੀ ਭਾਈ, ਤੁਸੀਂ ਅਜੇ ਮਸੀਹ ਵਿੱਚ ਨਹੀਂ ਆਏ, ਰੱਬ ਇੱਕੋ ਹੀ ਹੈ ਨਾ? ਇਹ ਤਾਂ ਕੋਈ ਵੀ ਨਹੀਂ ਕਹਿ ਸਕਦਾ ਦੋ ਆ, ਜੇ ਦੋ ਗਏ ਫਿਰ ਤਾਂ ਗੜਬੜ ਹੋ ਜਾਣੀ। ਰੱਬ ਕਿੰਨੇ ਆ? ਇਹ ਤਾਂ ਕੋਈ ਮਜ਼ਬ ਨਹੀਂ ਕਹਿ ਸਕਦਾ ਰੱਬ ਦੋ ਆ, ਰੱਬ ਕਿੰਨੇ ਆ? ਇੱਕੋ ਹੀ ਆ। ਤੇ ਫਿਰ ਤੂੰ ਮਸੀਹ ਹੋ ਕੇ ਕਿਹੜਾ ਚੰਗਾ ਕੰਮ ਕਰ ਲਿਆ? ਕਹਿੰਦਾ ਤੂੰ ਵਿਸ਼ਵਾਸ ਕਰਦਾ, ਰੱਬ ਇੱਕੋ ਹੀ ਆ, ਚੰਗੀ ਗੱਲ। ਹਾਂਜੀ ਅੱਗੇ ਪੜ੍ਹਾਂਗੇ।
दुष्ट आत्माएं भी विश्वास रखते और थरथराते हैं। कहना भूत भी जड़े ना वो भी विश्वास करते हैं ते ओ एक काम होर वादे करते की भला लिखा भूत विश्वास करते ते काम दे डरदे आ तेन ते डरी कोई नहीं एदा मतलब जे ते विश्वास करन दे नाल मुक्ति होनी है ते फिर साडे नाल पहला मुक्ति भूतां दी होगी ਕਿਹੜਾ ਦੀ ਹੋਗੀ ਜੀ ਸਾਡੇ ਤੋਂ ਪਹਿਲਾਂ ਮੁਕਤੀ ਜੇ ਤੇ ਵਿਸ਼ਵਾਸ ਦੇ ਨਾਲ ਮੁਕਤੀ ਹੋਣੀ ਨਾ ਤੇ ਫਿਰ ਇੱਕ ਗੱਲ ਪੱਕੀ ਬਣ ਲਈ ਹੈ ਦਿਮਾਗ ਦੇ ਵਿੱਚ ਵਿਸ਼ਵਾਸ ਦੇ ਨਾਲ ਅਗਰ ਮੁਕਤੀ ਹੋਣੀ ਆ ਤੇ ਵਿਸ਼ਵਾਸ ਦੇ ਵਿੱਚ ਫਿਰ ਭੂਤਾਂ ਦੀ ਮੁਕਤੀ ਪਹਿਲਾਂ ਹੋਊਗੀ ਸਾਡੇ ਨਾਲ ਕਿਉਂਕਿ ਉਹ ਵਿਸ਼ਵਾਸ ਵੀ ਕਰਦੇ ਆ ਤੇ ਕੰਬਦੇ ਵੀ ਆ ਸਾਡੇ ਅੰਦਰ ਨਾ ਕੋਈ ਕੰਬ ਕਪਾਟ ਹੁੰਦੀ ਨਾ ਅਸੀਂ ਤੇ ਕੋਈ ਸ਼ਰਮ ਹੋ ਜਾਂਦੇ ਪੂਰੀ ਤਰ੍ਹਾਂ ਢੀਠ ਹੋ ਜਾਂਦੇ ਇਸ ਕਰਕੇ ਵਾਰ ਵਾਰ ਲਿਖਿਆ ਇਹ ਢੀਠ ਪੀੜੀ ਇਹ ਕੱਬੀ ਪੀੜੀ ਇਹ ਵਿਗੜੀ ਪੀੜੀ ਭੂਤਾਂ ਲਈ ਉਹਨੇ ਕਦੇ ਕਿਹਾ ਹੇ ਵਿਗੜੇ ਹੋ ਭੂਤੋ ਤੇ ਪਹਿਲੇ ਵਿਗੜੇ ਹੋਏ ਆ ਉਹਨਾਂ ਦੇ ਪਹਿਲੇ ਕੀ ਲਿਖਿਆ ਨਹੀਂ ਕਿ ਉਹ ਵਿਸ਼ਵਾਸ ਕਰਦੇ ਆ ਤੇ ਕੰਬਦੇ ਆ ਕਹਿੰਦੇ ਨਾ ਯਸੂ ਦੇ ਨਾਂ ਤੇ ਤੈਨੂੰ ਹੁਕਮ ਦਿੰਦਾ ਇਸੇ ਵਕਤ ਨਿਕਲਦਾ ਨਾ ਫਟਾਫਟ ਉਹ ਇਕਬਾਲ ਗਿੱਲ ਦੇ ਕਹਿਣ ਤੇ ਨਿਕਲਿਆ ਜਿਹੜਾ ਨਾਮ ਲਿਆ ਉਹਦੇ ਚ ਨਿਕਲਿਆ ਨਾ ਤੁਸੀਂ ਮੈਨੂੰ ਗੁਰੂ ਤੇ ਪ੍ਰਭੂ ਕਹਿੰਦੇ ਹੋ ਠੀਕ ਕਹਿੰਦੇ ਹੋ ਕਿਉਂ ਜੋ ਮੈਂ ਲੈ ਤਾਂ ਕਿਸੇ ਹੋਰ ਨਾਚ ਕੱਢ ਕੇ ਦਿਖਾਓ ਜੇ ਤੁਹਾਨੂੰ ਭਾਟਾ ਨਾ ਲਿਆ ਉੱਥੇ ਤੇ ਫਿਰ ਇਹਨਾਂ ਨੇ ਕੀ ਕੀਤਾ ਸਾਈਆਂ ਨੇ ਵਿਸ਼ਵਾਸ ਕੀਤਾ ਇੱਕ ਨੇ ਕਿਹਾ ਵਿਸ਼ਵਾਸ ਦੇ ਨਾਲ ਭੂਤ ਨਿਕਲਦੇ ਆ ਆਪਾਂ ਵੀ ਕਿੰਨਾ ਕੱਢ ਲੈਂਦੇ ਹਾਂ ਤੇ ਭੂਤ ਕੱਢੇ ਚਲੇ ਗਏ ਜੀ ਸਾਡੇ ਧਾਰੀਵਾਲ ਗੁਰਦਾਸਪੁਰ ਇਲਾਕੇ ਦੀ ਗੱਲ ਹੈ ਜੀ ਭੂਤ ਕਿਸੇ ਕੱਢੇ ਜਾ ਭਾਈ ਹੋਣੇ ਉੱਥੇ ਦੇ ਜਾਂਦੇ ਭੂਤ ਕੱਢੇ ਚਲੇ ਗਿਆ ਤੇ ਤਿਆਰੀ ਕੋਈ ਨਾ ਤੇ ਉਹ ਕਵੇ ਭੂਤਾ ਨਿਕਲ ਉਹ ਕਹਿੰਦਾ ਮੈਂ ਤੇ ਨਿਕਲਣਾ ਨੀ ਹੁਣ ਤੂੰ ਨਿਕਲ ਕੇ ਦਿਖਾ ਜੇ ਤੂੰ ਨਿਕਲਿਆ ਮੈਂ ਤੇਰਾ ਐਕਸੀਡੈਂਟ ਕਰਾ ਦੇਣਾ ਤੈਨੂੰ ਮੈਂ ਘਰ ਨਹੀਂ ਪਹੁੰਚ ਦੇਣਾ ਰਾਤ ਪੈ ਗਈ ਉਹਨਾਂ ਦਿਨਾਂ ਘਰਾਂ ਘਰਾਂ ਫੋਨ ਹੁੰਦੇ ਗੁਆਂਢੀ ਗੁੰਢੀ ਦੇ ਘਰ ਕਿਤੇ ਬਲੱਬ ਲੁੱਬ ਕਹਿਣਾ ਫੋਨ ਕੀਤਾ ਵੀ ਏਦਾਂ ਦਾ ਭਾਪਾ ਜੀ ਸਾਡੇ ਆਏ ਸੀਗੇ ਭੂਤ ਕੱਢਣ ਵਾਸਤੇ ਤੇ ਪਤਾ ਕਰੋ ਵੀ ਆਏ ਨੀਗੇ ਵੀ ਠੀਕ ਠਾਕ ਨੇ ਉਹਨੇ ਜਾ ਕੇ ਪੁੱਛਿਆ ਤੇ ਉਹਨੇ ਦੱਸਿਆ ਕਹਿੰਦਾ ਉਹਨੇ ਜਾ ਕੇ ਦੱਸ ਦਿਓ ਮੈਂ ਤੇ ਆਉਣਾ ਚਾਹੁੰਦਾ ਉਹ ਨਹੀਂ ਆਉਣ ਦਿੰਦੇ ਵਿਸ਼ਵਾਸ ਦੇ ਨਾਲ ਅਮਲ ਵੀ ਤੇ ਚਾਹੀਦਾ ਨਾ ਜੇ ਅਮਲ ਨਾ ਹੋਇਆ ਤੇ ਵਿਸ਼ਵਾਸ ਥੋਥਾ ਇਹ ਓਦਾਂ ਹੀ ਆ ਵੀ ਦੁੱਧ ਦੇ ਵਿੱਚੋਂ ਸਾਰੀ ਕਰੀਮ ਕੱਢ ਦੋ ਉਹਦਾ ਅਸਰ ਕਰ ਦੋ ਤੇ ਬਾਅਦ ਕੀ ਉਹ ਚਿੱਟਾ ਚਿੱਟਾ ਹੀ ਆ ਅਸਰ ਉਸਰ ਕੀ ਹਨ ਭਲਾ ਨਿਕਲ ਗਿਆ ਵਿਸ਼ਵਾਸ ਦੇ ਨਾਲ ਜੇ ਅਮਲ ਨਹੀਂ ਤੇ ਵਿਸ਼ਵਾਸ ਕਿਸੇ ਵੀ ਕੰਮ ਦਾ ਨਹੀਂ ਆ ਤੇ ਅਮਲ ਦਾ ਹੋਣਾ ਫਿਰ ਜ਼ਰੂਰੀ ਕਹਿੰਦਾ ਭੂਤ ਵੀ ਵਿਸ਼ਵਾਸ ਕਰਦੇ ਆ ਤੇ ਕੰਬਦੇ ਆ ਤੇ ਫਿਰ ਜੇ ਵਿਸ਼ਵਾਸੀਆਂ ਦੀ ਮੁਕਤੀ ਹੋਣੀ ਆ ਫਿਰ ਭੂਤਾਂ ਦੀ ਮੁਕਤੀ ਹੋ ਚੁੱਕੀ ਫਿਰ ਤੇ ਨਾਲ ਸਾਡੇ ਸਵਰਗ ਦੇ ਵਿੱਚ ਉਹ ਵੀ ਹੋਣਗੇ ਹਾਂਜੀ ਅੱਗੇ ਪੜ੍ਹਦੇ ਹੋ ਜੀ ਪਰ ਹੇ ਨਿਕੰਮੇ ਮਨੁਸ਼ੇ ਹਾਂਜੀ ਕਿਆ ਤੂੰ ਜੇ ਕਹਿੰਦਾ ਭਲਾ ਇੱਜ਼ਤ ਕਿੰਨੀ ਹੋਈ ਭਲਾ ਵਿਸ਼ਵਾਸ ਕਰਨ ਵਾਲੇ ਦੀ ਇੱਜ਼ਤ ਕਿੰਨੀ ਕੀ ਕਹਿੰਦਾ ਭਲਾ ਵਿਸ਼ਵਾਸ ਕਰਨ ਵਾਲੇ ਨੂੰ ਹੇ ਨਿਕੰਮੇ ਆਦਮੀ ਕੌਣ ਕਹਿ ਰਿਹਾ ਬੋਲੋ ਸਾਰੇ ਨੇ ਕੌਣ ਕਹਿੰਦਾ ਜੀ ਪਰਮੇਸ਼ਵਰ ਕਹਿ ਰਿਹਾ ਆ ਲਿਖ ਯਕੂਬ ਰਿਹਾ ਆ ਲਿਖਾ ਕੌਣ ਰਿਹਾ ਆ ਪਰਮੇਸ਼ਵਰ ਲਿਖਾ ਰਿਹਾ ਕਹਿੰਦਾ ਓਏ ਵਿਸ਼ਵਾਸੀ ਆ ਨਿਕੰਮੇ ਆ ਬੰਦੇ ਆ ਤੂੰ ਕੱਲਾ ਵਿਸ਼ਵਾਸ ਕਰਕੇ ਸਮਝ ਗਿਆ ਕਿ ਤੇਰੀ ਮੁਕਤੀ ਹੋ ਜਾਣੀ ਆ ਆਹ ਵੇਖ ਭੂਤ ਵੀ ਫਿਰ ਮੁਕਤੀ ਪਾਉਣਗੇ ਜੇ ਤੇਰੀ ਹੋਣੀ ਆ ਕਹਿੰਦਾ ਓਏ ਨਿਕੰਮਿਆ ਬੰਦਿਆ ਹਾਂਜੀ ਕਿਆ ਤੂੰ ਜੇ ਵੀ ਨਹੀਂ ਜਾਣਦਾ ਕੀ ਤੂੰ ਇਹ ਨਹੀਂ ਜਾਣਦਾ ਕਿ ਕਰਮ ਬਿਨਾਂ ਵਿਸ਼ਵਾਸ ਵਿਅਰਥ ਹੈ ਕਰਮ ਬਿਨਾਂ ਵਿਸ਼ਵਾਸ ਕੀ ਆ ਕਰਮ ਬਿਨਾਂ ਵਿਸ਼ਵਾਸ ਕਿਸੇ ਵੀ ਕੰਮ ਦਾ ਨਹੀਂ ਇਸ ਕਰਕੇ ਇੱਕ ਗੱਲ ਪੱਕੀ ਬੰਨ ਲਓ ਉਹ ਤਿੰਨ ਵਸਾਂ ਜਿਹੜੀਆਂ ਪੜ੍ਹਾਈਆਂ ਵਿਸ਼ਵਾਸ ਕਰਦੇ ਤੇਰਾ ਘਰਾਣਾ ਨਜਾਤ ਪਾਊਗਾ ਵਿਸ਼ਵਾਸ ਕਰਦੇ ਤੈਨੂੰ ਮੁਕਤੀ ਮਿਲੂਗੀ ਰੱਬ ਕਰਦੇ ਤੇਰੇ ਮੁਕਤੀ ਹੋ ਜਾਊਗੀ ਏਦਾਂ ਮੁਕਤੀ ਹੋਣ ਵਾਲੀ ਨਹੀਂ ਆ ਕੱਲੇ ਵਿਸ਼ਵਾਸ ਦੇ ਨਾਲ ਮੁਕਤੀ ਨਹੀਂ ਵਿਸ਼ਵਾਸ ਤੇ ਮੁਕਤੀ ਪਾਉਣ ਦੀ ਪਹਿਲੀ ਸੀੜੀ ਆ ਪਹਿਲਾ ਸਟੈਪ ਹੈ ਇਹਦੇ ਤੇ ਚੜ੍ਹ ਕੇ ਅੱਗੇ ਵੱਧ ਸਕਦੇ ਆ ਬਿਨਾਂ ਵਿਸ਼ਵਾਸ ਤੋਂ ਲਿਖਿਆ ਪਰਮੇਸ਼ੁਰ ਦੇ ਲਾਗੇ ਵੀ ਨਹੀਂ ਜਾ ਸਕਦੇ ਸੋ ਵਿਸ਼ਵਾਸ ਕਾਹਲੀ ਕਰਨਾ ਆ ਪਰਮੇਸ਼ੁਰ ਦੇ ਨਾਲ ਰਿਸ਼ਤਾ ਬਣਾਇਆ ਜਾ ਸਕੇ ਲਿਖਿਆ ਅਬਰਾਹਮ ਨੇ ਵਿਸ਼ਵਾਸ ਕੀਤਾ ਇਹ ਉਹਦੇ ਲਈ ਰਾਸਤਬਾਜ਼ੀ ਮੰਨਿਆ ਕੀ ਹੋਇਆ ਭਲਾ ਇਮਾਨ ਕੀਤਾ ਤੇ ਉਹਦੇ ਲਈ ਰਾਸਤਬਾਜ਼ੀ ਠਹਿਰਿਆ ਸੋ ਵਿਸ਼ਵਾਸ ਪਰਮੇਸ਼ੁਰ ਦੇ ਲਾਗੇ ਜਾਣਾ ਆ ਉਹਦੀ ਮਹਿਮਾ ਦੀ ਝਲਕ ਨੂੰ ਦੇਖਣਾ ਤੇ ਜਦੋਂ ਮਹਿਮਾ ਦੀ ਝਲਕ ਦੇਖ ਲਈ ਆ ਤੇ ਉਸ ਮਹਿਮਾ ਦੇ ਵਿੱਚ ਪ੍ਰਵੇਸ਼ ਕਰਨਾ ਹੈ ਮੂਸਾ ਵਾਂਗੂ ਬਾਹਰ ਹੀ ਖੜੇ ਹੋ ਕੇ ਨੀ ਲੋਕਾਂ ਨੂੰ ਦੇਖਣਾ ਇਸਰਾਇਲੀਆਂ ਨੇ ਕਹਿਤਾ ਨਾ ਕਹਿੰਦੇ ਅਸੀਂ ਨਾ ਦੇਖਣਾ ਹੀ ਉਹ ਤੇ ਨਾ ਅਸੀਂ ਸੁਣ ਸਕਦੇ ਅਸੀਂ ਮਰ ਜਾਵਾਂਗੇ ਤੂੰ ਜਾ ਤੂੰ ਗੱਲਬਾਤ ਕਰ ਆ ਕੇ ਸਾਨੂੰ ਸੁਣਾ ਦੇ ਅਸੀਂ ਏਦਾਂ ਦੇ ਨਾ ਬਣੀਏ ਅਸੀਂ ਮੂਸਾ ਬਣ ਕੇ ਅੰਦਰ ਜਾਣਾ ਆ ਰੱਬ ਦੇ ਨਾਲ ਬੈਠ ਕੇ ਗੱਲ ਕਰਨੀ ਆ ਹਾਲੇ ਵੇਲੇ ਤੇ ਜਦੋਂ ਬਾਹਰ ਆਉਣਾ ਹੈ ਤੇ ਉਹਦਾ ਤੇਜ ਸਾਡੇ ਚਿਹਰੇ ਦੇ ਉੱਤੇ ਚਮਕਣਾ ਚਾਹੀਦਾ ਇਸ ਹੱਦ ਤੱਕ ਪਹੁੰਚੀਏ ਨਾ ਅਸੀਂ ਥੱਲੇ ਰਹਿ ਜਾਂਦੇ ਹਾਂ ਦੂਸਰੇ ਇੱਕ ਹੋਰ ਵਰਸ ਪੜਾਂਗੇ ਜੀ ਤਾਂ ਕਿ ਹੋਰ ਕਲੀਅਰ ਹੋ ਸਕੇ ਯੂਹੰਨਾ ਦੀ ਇੰਜੀਲ ਉਹਦਾ 8 ਅਧਿਆਇ ਉਹਦੀ 31 ਵਰਸ
हाँ जी यूहन्ना यूहन्ना दी अंजील 8 अध्याय 31 वर्स तब यीशु ने उन यहूदियों से जिन्होंने उस पर विश्वास किया था तब यीशु मसीह ने उन यहूदियों से जिन्होंने उस पर विश्वास किया था कहा आगे फिर गल उथे किथे आ गई जी बोलो विश्वास ओ तीन वर्षा पढ़ा के लोगों की गुमराह करते हैं भी तुसी विश्वास कर लिया तुहाडी मुक्ति हो गई है असि भी कहने विश्वास करन दे नाल जो असि अंगीकार किया है तो साढ़े पहले पापा तो साड़ी मुक्ति हो गई है लेकिन जिहड़ी मुक्ति पाउण दे लई सानू बुलाया गया जिहड़ी नजात पाउण दे लई सानू बुलाया गया उहदा काम शुरू हुंदा उस तो बाद ਉਹ ਤੋਂ ਬਿਨਾਂ ਕੰਮ ਵੀ ਸ਼ੁਰੂ ਹੋਣਾ ਵਿਸ਼ਵਾਸ ਤੋਂ ਬਿਨਾਂ ਕੰਮ ਨਹੀਂ ਸ਼ੁਰੂ ਹੋਣਾ ਤੇ ਹੁਣ ਇਹ ਯਹੂਦੀ ਬਹੁਤ ਸਾਰੇ ਸਨ ਇਹਨਾਂ ਨੇ ਯਿਸੂ ਮਸੀਹ ਦੇ ਉੱਤੇ ਬਲੀਵ ਕਰ ਲਿਆ ਇਹਦੇ ਵਿੱਚ ਬੜੇ ਬੜੇ ਸਰਦਾਰ ਸੀਗੇ ਬੜੇ ਬੜੇ ਪੰਡਿਤ ਪੁਰੋਹਿਤ ਸੀ ਉਸ ਸਮੇਂ ਦੇ ਇਸਰਾਇਲ ਦੇ ਵਿੱਚ ਜਿਹਨਾਂ ਨੇ ਕੀ ਮੰਨ ਲਿਆ ਵਾਕਿਆ ਤੂੰ ਉਹੋ ਹੀ ਆ ਜਿਹੜਾ ਆਉਣ ਵਾਲਾ ਸੀ ਜਿਹਦੇ ਬਾਰੇ ਨਬੀਆਂ ਨੇ ਦੱਸਿਆ ਸੀ ਮੁਕਤੀਦਾਤਾ ਆਉਣ ਵਾਲਾ ਹੈ ਅਸੀਂ ਮੰਨ ਲਿਆ ਤੂੰ ਉਹੋ ਹੀ ਆ ਇਹ ਵੀ ਵਿਸ਼ਵਾਸ ਕਰਕੇ ਬੈਠ ਗਏ ਇਹਨਾਂ ਸੋਚਿਆ ਵਿਸ਼ਵਾਸ ਹੁਣ ਕਰ ਲਿਆ ਬਸ ਇੰਨਾ ਹੀ ਕਾਫੀ ਹੈ ਯਿਸੂ ਮਸੀਹ ਹੁਣ ਇਹਨਾਂ ਦੇ ਉਸ ਭੁਲੇਖੇ ਨੂੰ ਦੂਰ ਕਰਦਾ ਵਿਸ਼ਵਾਸ ਦੇ ਨਾਲ ਕੰਮ ਬਣਨ ਵਾਲਾ ਨਹੀਂ ਆ ਪੜ੍ਹੋ ਜੀ ਕੀ ਲਿਖਿਆ ਜਦੀ ਤੁਮ ਮੇਰੇ ਵਚਨ ਮੇ ਬਣੇ ਰਹੋਗੇ ਤੋ ਸੱਚਮੁੱਚ ਮੇਰੇ ਚੇਲੇ ਠਹਿਰੋਗੇ ਅਗਰ ਤੇ ਕੱਲਾ ਵਿਸ਼ਵਾਸ ਕਰਦੇ ਹੋ ਤੇ ਫੇਰ ਗੱਲ ਬਣਨ ਵਾਲੀ ਨਹੀਂ ਆ अगर तुसी मेरे वचन दे उत्ते मेरे हुक्म दे उत्ते मेरे कलाम दे उत्ते खड़े रवोगे ते ठीक तुसी मेरे शगिर्द हो की भला बोलो थाने की बनना भला ये किना दिना गल हो रही भला जिन्हां ने विश्वास कर लिया होया अज प्रभु साडे सारयां दे नाल गल कर रहा जिन्हां ने विश्वास कर लिया होया जे ते असी इस भुलेखे दे विच आ भी विश्वास कर लिया ते मुक्ति हो जानी है पक्की साडी ये भुल जाओ मुक्ति दा काम ते हुण शुरू होया विश्वास तो बाद दूसरा काम साडे जुम्मे लाया आ इहदे लई कीमत देनी पैणी है पढ़ांगे असीं बाइबल दे विचों एक होर वर्स मत्ती दी अंजील 28 अध्याय उहदी 19 ते 20 वर्स कहिंदा जाओ कौमां नूं शगिर्द बणाओ उहनां नूं बाप बेटे ते पाक रूह दे नाम दे विच बपतिस्मा दिओ उहनां नूं इह सारियां गल्लां सिखाओ जिहनां दा अज मैं तुहानूं की दिंदा भला ते हुण तुसीं दस्सो जिहनां ने बाप बेटे पाक रूह दे नाम दे बपतिस्मा लिया इहनां ने विश्वास कीता ते लिया ना बोलो थाने की किया भला इन्होंने विश्वास किया बपतिस्मा लिया जो विश्वास ना करते ना किसी कीमत बपतिस्मा नहीं लेना विश्वास कर लिया जो बपतिस्मा लिया तो प्रभु यीशु मसीह की कहता है कहता इन्हों सारिया गल्लां सिखाओ जिन्हों का अज मैं तुहानूं की दिंदा भला हुक्म दिना ये मतलब हुण इन्होंने तौबा भी कर ली हुई है बपतिस्मा भी लै लिया होया इन्होंने विश्वास किया लेकिन यीशु मसीह हुक्म दिंदा है इन्हों हुण सारिया गल्लां सिखाओ जिन्हां नूं इन्हां ने की करना भला पूरा करना उन्होंने पूरा करनगे तो फिर इन्हां दा कुछ हो सकता नहीं तो हो सकता नहीं आखिरी वर्ष पढ़ांगे उस तो बाद दुआ करते हैं लूका दी अंजील 14 अध्याय उहदी 26 तो लैके 29 वर्ष तक कि काम इत्थों शुरू हुंदा है पढ़िए जी लूका दी अंजील 14 अध्याय उहदी 26 तो लैके 29 वर्ष तक यदि कोई मेरे पास आए अगर कोई मेरे पास आए आ लो जी हुण विश्वासियां दे नाल गल शुरू हो गई है अगर कोई मेरे पास आए हाँ जी और अपने पिता और माता और पत्नी और बच्चों और भाइयों और बहनों वरन अपने प्राण को भी अप्रिय ना जाने ठीक है नहीं भला जिन्हें मसीह यीशु को बनाया उन्हें की काम करना भला माता पिता बच्चे जेडे प्यो दी जायदाद ते आंखों रख के बैठा ना भी बाद मेरी है की करना भला हैं प्यो भी गया ते जायदाद जो प्यो गया जायदाद भी तो जानी है ना हाँ जी बहुत नैने माँ प्यो की इज्जत ही सारी कर देंगे कहते शायद कद पले पुले पै ही जाए है ना जो गैरतमंद होंगे वो कहते नहीं डैडी तू सा डैडी है साडे लिए यही फखर की गल है रही गल जमीन जायदाद की तू सू इस जहान के लै आना बाकी असं आप हले लिया उस तरह जी वे है ना वो कहते तेन सानू तेरिया चीजा की जरूरत नहीं इन्ना काफी है तू साडे नाल आ बाकी असं आपे बना हालेलुया तू हिम्मत दिती है तू ताकत दिती है इसलिए ओदे नाल असीं सब कुछ बनावांगे बस तू साडे नाल नाल रह इन्ना ही साडे लई काफी है ते जदों ओह नाल नाल आ ते फिर ओहदा जो कुछ हैगा सारा क्या ना उजाड़ू पुत्र नूं ते ओहदे भरा ने गिला कीता कहिंदा पुत्र मेरा जो कुछ हैगा वह सब कुछ तेरा ही आ इह निकल गया सी बिगड़ के इसलिए जरूरी सी इहदा वैल कम कीता जावे ता कि इहनूं इदां ना लगे भी मैं चंगियां दे नाल ही मुहब्बत करन वाला आ जिहड़े बिगड़ भी जांदे आ लेकिन तौबा करके वापस आ जांदे मैं उहनां दे नाल भी
मुहब्बत करता, इसलिए ये जश्न किया जा रहा है, बिगड़िया होया दे लिए जश्न भी करता है। हालेलुया। की कहता भी जेड़ा कोई मेरे पिछे होना चाहता है, जेड़ा कोई मेरे नाल चलना चाहता है, जेड़ा मुक्ति नु पाना चाहता है, ओदे लिए हुक्म है, ओ ना अपनी मां नू, ना अपने प्यो नू, ना अपनी भैन नू, ना अपने भरा नू, ना अपनी धी नू, ना अपने पुत नू। सब तो खतरा की है जेड़ी बनाई सी साडे लिए, जेदे बारे लिख के दिता ना भी मैं ओदे लिए एक सहायक बनावांगा। ये उदास रहिंदा है, मैं कहता हूं कई बार भी तू बना ना उदासी तो होना ही है, ये ना बना कोई उदासी नहीं सी होनी, उदासियां सारिया यही लैके आई, मैंने कितने उदास हों बंदा, खुशियां भी यही लैके आती, अगली गल पूरी कर। सो की कहता भला कलाम कहना है, कहता भी ये भी जे तो तू मेरे नो वे मां मेरे नो वे बाप न मेरे नालों वध धी नू, मेरे नालों वध पुत नू, ईवन इत्थों तक कि मेरे नालों वध अपनी औरत नू अगर प्यार करदा आ ते तू मेरे लायक, इत्थों तक कि जदों मान लिया बंदा इह भी त्याग कर पुर लैंदा किसे तरह गलती दे नाल। अगली गल की कहिंदा आ, कहिंदा जिहड़ा अपनी जान नू भी प्यारी समझदा आ उह भी मेरे लायक। इह विश्वास वाला काम हुण खत्म जां नहीं हो गया, इत्थे आ गए, इह ते काम गांह निकल गया ना, विश्वास ते स्टैप बड़ा पिछे पिछे रह गया, हुण अग्गे काम औखे होने शुरू होए ना। कहिंदा इन्हां नू सारियां गल्लां दी पालना करनी सिखाओ, ये सारियां गल्लां पूरियां कर सकन इन्हां नू सिखाओ, जिहड़ा मेरे हुक्म ते खड़ा उह मेरा शागिर्द आ, शागिर्द ने हुक्म नू पूरा करना आ, जे हुक्म नू पूरा करूगा ते मेरे नाल उहदा हिस्सा आ, जे हुक्म नू पूरा नहीं करदा ते मेरे नाल उहदा कोई भी हिस्सा नहीं आ, जे हुक्म ते खड़ूगा ते मेरा शागिर्द आ, मैं उहदे उत्ते अपना फजल भरिया हथ रखूंगा, जिथे मैं आ उह भी मेरे नाल उत्थे होवेगा। लेकिन जे उह शागिर्द ना बणिया ते फिर बड़ा मुश्किल आ, ते शागिर्द दे लई हुक्म निकले आ, विश्वासी दे लई की हुक्म सी भला, विश्वास के लई हुक्म की सीगा, भी तू सिर्फ विश्वास कर, विश्वास विश्वासी बनने के लिए हुक्म किया भला, विश्वास कर ला, विश्वास कर लिया, विश्वासी दे नाल वायदा नहीं किया मैं तेनू जन्नत दे विच लैके जावांगा, विश्वासी नू की क्या आया तू विश्वास कर ते तेरी निजात होवेगी। लेकिन चेले दे नाल नहीं कहिंदा भी तू विश्वास कर ते तेरी निजात होगी, चेले नू कहिंदा तू हुक्म दे उत्ते खड़, हालेलुया, तू ते हुक्म ते खड़ ते हुक्म नू पूरा कर ते फिर तू समझ ला भी जो तू हुक्म ते खड़ गया फिर तेरे ते मेरे विच कोई फर्क नहीं आ, फिर जो कुछ मैं करदा आ तू ओहो नहीं करेगा बल्कि उस तो भी वड्डे वड्डे काम करेगा। हालेलुया। तैयार भी नाल आ किदा दे रहा भला, उस तो भी वड्डे वड्डे काम करेगा, अज दुनिया च वड्डे वड्डे काम हुंदे तुसीं देख रहे हो। सो इन्हां चीजां दा ते इनकार करना, कहना कहना अपनी जान नूं भी जिहड़ा प्यारा समझदा वह भी मेरे लायक नहीं है। अगे पढ़ांगे जी, हाँ जी, जो कोई अपनी स्लीप उठाकर मेरे पीछे ना आए वो मेरा, हाँ जी, कहता शागिर्द दे हुण की हुक्म भला, इन्हें की करना भला अपनी स्लीप, एक जगह लिखा जिहड़ा रोज अपनी स्लीप, एक दिन नहीं एक दिन चक ली, चलो ठीक है जी ओके रिपोर्टा, हुण प्रभु जी आपां हुक्म देणा की कर दिंदा भला पूरा करदा। कहता हर रोज अपनी स्लीप चक के, हर रोज स्लीप चक के जाण दा मतलब भला की है, यसु मसीह सलीब जो चक के जा रहा है किधर जा रहा है भला, मौत वाली जगह जिथे जाके उन्हें प्राण देने से। इस शागिर्द ने अपने जीवन भला कि समझना है, नंबर एक बपतिस्मे की सूरत मारी गया, हुण इन्हें इस दुनिया के हर पल हर समय मरी हुई दशा के अपने आप को जिंदा दिखाना है, दशा किदा नहीं भला अपने आप से इन्हें समझना मैं मरिया हुआ, लेकिन दुनिया के कितना चलना है ज्योद्या की तरह चलना, पढ़ लवेंगे रोमियो का खत उसका छह अध्याय की तीन वर्स जल्दी जल्दी वर्स कढ़ने में बड़ा टाइम लाने उन्हें पता टाइम घोटी जाता मैं दसने की लगा, रोमियो का खत छह अध्याय उसकी दो तो तीन तो पढ़ लो जल्दी जल्दी पढ़िए। तो उसकी मौत में शामिल होने का बपतिस्मा लिया, क्या तुम नहीं जानते हम जितनों ने मसीह यीशु में की होने का शामिल, ये बेचारे जे विश्वास करके ना ते मरी माता वांगू बाहरों मैं देखने चक्कर पे हुए, ते कलाम कितने तक पहुंच गया भला,
कहना क्या तुम नहीं जानते कि जिन्होंने यसु मसीह का बपतिस्मा लिया, ये कादे ने लिया भला? मसीह यसु दे च की होना भला? मसीह यसु दे च की होना? ये मसीह यसु च की होना? हुण 12 जलाल जलूल देखने की जरूरत नहीं गी, जलाल देखिया होया ताइयो अगे पहुंचे हो। शगिर्दी की हालत तक जलाल देख के आए हो, हुण ते की करना है भला? उस जलाल दे विच शामिल होना है मूसा की तरह। हाँ जी अगे पढ़ेंगे, उसकी मौत में शामिल होने का बपतिस्मा। मौत दे विच शामिल होने का यसु मसीह की मौत दे विच असीं बपतिस्मे की सूरत दे विच शामिल होए हैं, मर गए हैं ना। फिर बोलो जी। हाँ जी की होए भला जी? बोलो सर की होए? मरे बंदे की 1,00,000 रुपए की प्रॉपर्टी होता जी? 2,00,000 की? 10,00,000 की? 20,00,000 की? 50,00,000 की? करोड़ की? मरे हुए का मोटरसाइकिल, स्कूटर, गड़िया, सोना चांदी? हाँ जी, सास बेचारी जो मर जाती ना तो सब तो पहला नवा की कर दी? बोलो सारे ने फटाफट के ना दूजा आ जाओ, उस पहला पहला ला लू लो जल्दी जल्दी। हाँ जी, हाँ जी फटाफट ला लू लो, दूजे पता नहीं लगे नजर कितने बालियां होते है ना। हुण वो बेचारी जिहड़ी मरी हुई कहती ना जे मेरियां बालियां नूं हथ लाया तो देख ले। बालियां कहदियां सी जिन्नी देर जिउंदी सी मरी दियां कोई बालियां नहीं। हाँ जी, मरी दी कोई प्रॉपर्टी नहीं। तुम जितनों ने मसीह यसु का बपतिस्मा लिया, समझ लो उसकी मौत का बपतिस्मा लिया, उसकी मौत में शामिल हुए हैं। ते जिहड़े शामिल हो गए, चौथी वर्ष पढ़िए जी, दुआ करिए, लंबा हो गया काम, अगली बार क्लियर करांगे। सिर्फ मरिया नेगा चेला, सिर्फ मरिया नहीं, इनू दूजा सब की होया भला? इन दफन भी किया गया। जे कला दफन ही रहे तो फिर काम खराब हो जाना सी, इसलिए यसु दफन नहीं रहा। तीसरे दिन मुरदिया की होया भला? हालेलुया। यह भी यसु मसीह के नाल बपतिस्मे की सूरत दफन होंदा आ। तो जिहड़ा दफन हो गया उहदे बारे लिखा, उहदा पुराना पूरा मनुष्यत्व, उहदी पुरानी पूरी दी पूरी इंसानियत जिहड़ी आ उह बपतिस्मे की सूरत दे विच दफन हो गई, मर गया। हुण मरिया होया फैशन करू, तो जो असं कही भैन फैज पूजना नहीं, वह खुदा इन्होंने चीजा थोड़ी देर का खुदा देखे ना देखे, जो चर्च आए तो वह तेन जरूर देखते हैं। फिर तुम कहने तड़िया नजर कदिया, तू गंदिया नजर करवाने नहीं मौका दे रही ना। एक इज्जतदार औरत तुरी जाती होगी, कोई नहीं देखूगा बद नजर के नाल। जो तू सूट ही उदा का पाया होगा ना, तो फिर हरेक की नजर जानी जानी, यह ना कि वो नजर बद है, तू नजर बद हो मौका दे रही, क्योंकि तू कहनी तो मैं मसीह दे विच आ पर तू अजे मरी नहीं आ, अजे तेरे अंदर शौक आ, तो फिर मरी कहदी? बंदा रसम राज बहुत पसंद करता हो, मर जाए तो कहता जी जान तो पहला इस पहला तुसी दफन करो, रसम राज तो खिला दो, मंगदा ही मरिया है रसम राज। हाँ जी, मैनू आ सूट बड़ा प्यारा सीगा, ये तो मैं अपने बंदे नू कह के मंगाया सीगा, ते हुण मैं मरते गई हाँ तो तुसी मैनू आ सूट पा के भेजो। कहते जी तू तो मर गई, तेरा जीवन मसीह यसु में शपन हो गया, दफन हो गया, अब तू अपने आप का नहीं रहा, तो फिर फैशन कितने? यदा मतलब जो फैशन है तो फिर अजे तू जींदा है, अजे तू फड़फड़ाउण डिया तड़फण डिया ना, इधर जोगा है तो ना ही उधर जोगा। कहता मूह दे विचों उगल देंगे, जा ते इधर नू आ जा ते जा फिर उधर नू आ जा। मसीह यसु की महिमा के शामिल होने का एको तरीका है, अपने आप को हर दिन मरी हुई हालत के समझते हुए दुनिया के जी के दिखा, अपनी अखों बंद करिए सिर।